हाँ जी, गुड इवनिंग हाँ टू जी, ऑल गुड ऑफ यू। इवनिंग टू ऑल ऑफ यू। हर्बल द हर्बल अर्थ हर्बल वालों हर्बल का अर्थ सारे वालों दा का स्वागत सारे है। का स्वागत ते है। जिवें कि ते जिवें कि रेगुलर सदा रेगुलर हर वीक सदा कोई हर ना कोई वीक कोई ना टॉपिक कोई हुंदा है ते टॉपिक डॉक्टर हुंदा है साहब ते डॉक्टर स्पेशल साहब स्पेशल साडे लई टाइम साडे लई कढ़दे टाइम हैं। कढ़दे हैं। ते डॉक्टर जे एस डॉक्टर विर्क जी जे एस फगवाड़ा विर्क जी तो साडे फगवाड़ा नाल तो साडे जुड़े नाल हैगे है अज जुड़े वी। हैगे है अज वी। स्पेशल जेड़ा स्पेशल साडा जेड़ा बहुत साडा बहुत डेंजर जेड़ा डेंजर अपने कह जेड़ा लो अपने बीमारी कह लो हैगी है ब्लड बीमारी हैगी प्रेशर ब्लड दी, प्रेशर ते दी ओदे ते केड़े ओदे केड़े ट्रीटमेंट्स है, ट्रीटमेंट्स केड़े है फैक्टर्स केड़े आ, और फैक्टर्स केड़ी आ चीज़ा और केड़ी दा चीज़ा सानू दा ख्याल सानू रखना ख्याल चाहिदा रखना आ, ते चाहिदा उस आ। बारे उस सानू बारे सानू डॉक्टर जे एस डॉक्टर विर्क जे एस जी विर्क जी इन्फॉर्मेशन देंगे। इन्फॉर्मेशन ते जेहड़े देंगे तुहाडे ते जेहड़े क्वेश्चंस तुहाडे हैगे आ क्वेश्चंस हैगे प्लीज़ आ ओनू प्लीज़ लिख ओनू के रख्या लिख के करो, रख्या करो। जदों डॉक्टर जदों साहब दी डॉक्टर साहब दी इन्फॉर्मेशन कंप्लीट इन्फॉर्मेशन हुंदी उस तों कंप्लीट बाद हुंदी तुसीं उस तों जेहड़े बाद अपने तुसीं क्वेश्चन जेहड़े आ अपने टर्न वाइज क्वेश्चन आ टर्न टर्न पोस्ट वाइज कर टर्न दो, और पोस्ट अपनी कर दो, अपनी और अपनी अपनी वीडियोज़ और वीडियोज़ और अगर हमने अगर म्यूट हमने कीता है म्यूट ते अपने कीता है वालों ते अपने अनम्यूट ना वालों करियो, अनम्यूट और ना किसी दी करियो भी और वीडियो किसी दी भी प्लीज़ वीडियो ऑन ना प्लीज़ होवे। ऑन ना होवे। जी डॉक्टर साहब जी डॉक्टर वेलकम। साहब वेलकम। मैं सारे श्रोतावान दा और देखण वालेयां दा स्वागत करदा हां। पहलां तां सब नूं मेरे भैण भरावां नूं सति श्री अकाल। असीं अज इक बहुत ही इंपोर्टेंट टॉपिक दे उत्ते डिस्कशन करने जा रहे हां, जिहड़ा कि अजकल तकरीबन सारेयां नूं बहुत इंपोर्टेंट हैगा है। और मैं इस ब्लड प्रेशर दे बारे च तुहानूं कुछ इक गल्लां दस्सांगा जिहड़ियां कि साडे सारेयां लई बहुत ही युवराज अलेखिया चल रही है ना स्क्रीन रिकॉर्डिंग इतना ही आनी है ये कुछ एक चीजें तो दे इतना ही आनी है और ये दे ना दो वो कर दो ना। सो सब तो पहले हम गल करते हैं कि ब्लड प्रेशर की है। ब्लड प्रेशर जब हम ब्लड प्रेशर टेस्ट करवाने जाते हैं डॉक्टर के कोल, तो 120 और 80 अगर ऊपर वाला 120 और थले वाला 80 है तो इनू असी नॉर्मल ब्लड प्रेशर कहते हैं। और यदि प्रेवलेंस जी है जिदा जिदा साड़ी उम्र बढ़ती है थोड़ी बढ़ती बढ़ती रहती हैगी है। और ये जरा लगातार अगर ये आर्टरियल ब्लड प्रेशर जरा बनी जाए तो साढ़े हार्ट के उत्ते और साढ़िया हार्ट दमड़िया जीडिया है उन्होंने जरा बहुत बुरा असर पैदा है। तो ये ब्लड प्रेशर जोड़ा है ये साड़ी जी धमड़िया होंदिया नाड़ा होंदिया खून दिया उन्होंने साइडा से जोड़ा प्रैशर है ब्लड का फ्लो का उन्होंने असी ब्लड प्रैशर कहते हैं। ये दो तरह का होंगे, एक सिस्टोलिक है जिदा कि जो हार्ट साडा पंप करता है तो उस दे नाल जिहड़ा ब्लड प्रेशर वेल होंदा आ उन्होंने सिस्टोलिक ब्लड प्रेशर कहते हैं। तो जो वो रिलैक्स होंदा आ हार्ट रिलैक्स होंदा आ उन्होंने असी डायास्टोलिक ब्लड प्रेशर कहते हैं। डायास्टोलिक ब्लड प्रेशर जिहड़ा आ बिल्कुल जीरो नहीं होंदा, उहदे विच भी मतलब जो रिलैक्स भी होंदा तां भी थोड़ा जिहा ब्लड प्रेशर उहदे विच रहिंदा आ उहनूं असी डायास्टोलिक जां थले वाला ब्लड प्रेशर कहिंदे हैगे आ। ते इहदी तकरीबन वर्ल्ड वाइड जिहड़ा है तिन्नां आदमियां चों इक आदमी नूं इह ब्लड प्रेशर की शिकायत होंदी हैगी आ। आदमियां नूं औरतां नालों ज़्यादा अफैक्ट करदा हैगा आ। जिहड़े लोक गरीब आ उन्हां दे विच इहदी जिहड़ी प्रेवलेंस हैगी आ उह बाकियां नालों ज़्यादा होंदी है। और इहदे विच तकरीबन 13% जिहड़ी वर्ल्ड वाइड डेथ्स हैगियां आ उह ब्लड प्रेशर ज़्यादा होण दे कारण होंदियां हैगियां आ। ते हुण असीं देखदे हां कि नॉर्मल ब्लड प्रेशर जिहड़ा है उह किन्ना किन्ना होंदा है। मैं जिस तरह पहला दस्सिया आ कि जिहड़ा 120 उपर वाला सिस्टोलिक है और 80 जिहड़ा डायास्टोलिक हैगा आ अगर उहदे तो थले है तो इनू असी नॉर्मल कहने है। अगर 120 तो 129 तक उपर वाला सिस्टोलिक ब्लड प्रेशर और 80 वाला थले है तो उन्होंने असी एलीवेटेड ब्लड प्रेशर कहने है। जिहड़ी स्टेज 1 ऑफ हाई ब्लड प्रेशर हाइपर टेंशन हैगी आ वो 130 तो 139 तक उपर वाला सिस्टोलिक ते थले वाला 80 तो 99 दे विचकार हैगा अगर ते उन्होंने असी पहली स्टेज कह दें ब्लड प्रेशर की। ते स्टेज दूजी जिहड़ी हैगी आ वो 140 उपर वाला सिस्टोलिक ते 90 उपर थले वाला है जो डायास्टोलिक अगर उहदे तो ज़्यादा है ते उन्होंने असी मतलब सैकेंड स्टेज का ब्लड प्रैशर कहने है। जिहड़ा हाइपरटेंशन क्राइसिस हैगा आ वो 180 उपर वाला
ਤੇ 120 ਥੱਲੇ ਵਾਲਾ ਹੈ ਉਹ ਸੀਰੀਅਸ ਪ੍ਰੋਬਲਮ ਕ੍ਰੀਏਟ ਹੁੰਦੀ ਆ, ਉਹਦੇ ਨਾਲ ਬ੍ਰੇਨ ਸਟ੍ਰੋਕ ਹੋਣ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ ਆ, ਤੇ ਉਹਨੂੰ ਇੱਕ ਐਮਰਜੈਂਸੀ ਦੇ ਤੌਰ ਦੇ ਉੱਤੇ ਡਾਕਟਰ ਨੂੰ ਕੰਸਲਟ ਕਰਨਾ ਬਹੁਤ ਜ਼ਰੂਰੀ ਹੈਗਾ ਆ। ਤੇ ਇਹਦੇ ਵਿੱਚ ਬਲੱਡ ਪ੍ਰੈਸ਼ਰ ਲੈਣ ਦੇ ਵਿੱਚ ਐਕੂਰੇਟ ਬਲੱਡ ਪ੍ਰੈਸ਼ਰ ਦੀ ਮੈਜਰਮੈਂਟ ਕਰਨਾ ਵੀ ਬਹੁਤ ਜ਼ਰੂਰੀ ਹੈਗਾ ਆ। ਜਦੋਂ ਤੁਸੀਂ ਡਾਕਟਰ ਦੇ ਕੋਲ ਜਾਂਦੇ ਆ ਤਾਂ ਤਕਰੀਬਨ 5 ਮਿੰਟ ਤੁਸੀਂ ਕੁਆਇਟਲੀ ਉੱਥੇ ਬੈਠੋ, ਉਸ ਤੋਂ ਬਾਅਦ ਹੀ ਤੁਸੀਂ ਆਪਣਾ ਬਲੱਡ ਪ੍ਰੈਸ਼ਰ ਚੈੱਕ ਕਰਾਓ। ਕਈ ਪੇਸ਼ੈਂਟ ਆਉਂਦੇ ਆ ਇੱਕਦਮ ਆ ਕੇ ਬਾਂਹ ਅੱਗੇ ਕਰ ਦਿੰਦੇ ਆ ਜੀ ਮੇਰਾ ਬਲੱਡ ਪ੍ਰੈਸ਼ਰ ਦੇਖੋ, ਜੇ ਡਾਕਟਰ ਉਹਨੂੰ ਕਹਿੰਦਾ ਕਿ 2 ਮਿੰਟ ਬਹਿ ਜਾਓ ਤੇ ਉਹ ਆਪਣਾ ਸਮਝਦੇ ਆ ਕਿ ਮੇਰਾ ਖਿਆਲ ਸ਼ਾਇਦ ਡਾਕਟਰ ਮੈਨੂੰ ਖਿਆਲ ਨਹੀਂ ਕੀਤਾ। ਸੋ ਇਹ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਬਲੱਡ ਪ੍ਰੈਸ਼ਰ ਮੇਜਰ ਕਰਾਉਣ ਜਾਓ ਡਾਕਟਰ ਦੇ ਪਾਸ, ਤੇ 5 ਮਿੰਟ ਲਈ ਤੁਸੀਂ ਉਹਦੇ ਉੱਥੇ ਆਰਾਮ ਦੇ ਨਾਲ ਬੈਠੋ, ਫਿਰ ਆਪਣਾ ਬਲੱਡ ਪ੍ਰੈਸ਼ਰ ਤੁਹਾਡਾ ਬਲੱਡ ਪ੍ਰੈਸ਼ਰ ਸਹੀ ਤਰੀਕੇ ਦੇ ਨਾਲ ਨਾਪਿਆ ਜਾਏਗਾ। ਤੇ ਇਹਦੇ ਲਈ ਜਿਹੜਾ ਕਫ ਹੈਗਾ, ਸਾਈਜ਼ ਹੈਗਾ ਕਫ ਦਾ, ਉਹ ਵੀ ਬਹੁਤ ਐਪਰੋਪ੍ਰੀਏਟ ਹੋਣਾ ਚਾਹੀਦਾ ਹੈਗਾ ਆ। ਐਪਰੋਪ੍ਰੀਏਟ ਦਾ ਮਤਲਬ ਇਹ ਆ ਕਿ ਬੱਚਿਆਂ ਦਾ ਸਾਈਜ਼ ਵੀ ਡਿਫਰੈਂਟ ਹੁੰਦਾ ਆ, ਔਰ ਜਿਹੜੇ ਬਹੁਤ ਜ਼ਿਆਦਾ ਮੋਟੇ ਬੰਦੇ ਹੈਗੇ ਆ, ਓਬੀਜ਼ ਹੈਗੇ ਆ, ਉਹਨਾਂ ਦਾ ਸਾਈਜ਼ ਡਿਫਰੈਂਟ ਹੁੰਦਾ ਆ, ਔਰ ਜਿਹੜਾ ਐਪਰੋਪ੍ਰੀਏਟ ਸਾਈਜ਼ ਤੁਹਾਡਾ ਹੈ ਉਹ ਹੀ ਇਸਤੇਮਾਲ ਹੋਣਾ ਚਾਹੀਦਾ। ਉਹਦੇ ਨਾਲ ਹੀ ਪਤਾ ਚੰਗੀ ਤਰ੍ਹਾਂ ਲੱਗੇਗਾ ਕਿ ਤੁਹਾਡਾ ਬਲੱਡ ਪ੍ਰੈਸ਼ਰ ਕਿੰਨਾ ਹੈਗਾ ਆ। ਔਰ ਜਦੋਂ ਅਸੀਂ ਬਲੱਡ ਪ੍ਰੈਸ਼ਰ ਇਨਫਲੇਟਰ ਨੂੰ ਅਸੀਂ ਇਨਫਲੇਟ ਕਰਦੇ ਹੈਗੇ ਹਾਂ, ਉਹਦੇ ਵਿੱਚ ਹਵਾ ਭਰਦੇ ਹਾਂ ਤੇ ਪਾਰੇ ਨੂੰ ਉੱਪਰ ਕਰਦੇ ਹਾਂ, ਤੇ ਉਹਦੇ 20 ਤੋਂ 30 ਜਿਹੜੇ ਮਿਲੀਮੀਟਰ ਹੈ ਉਹ ਲੋਸ ਆਫ ਰੇਡੀਅਲ ਪਲਸ ਤੇ ਸਾਨੂੰ ਲਿਜਾਣਾ ਚ ਪੈਂਦਾ ਆ, ਔਰ ਉਹਨੂੰ ਹੌਲੀ ਹੌਲੀ ਤਕਰੀਬਨ 2 ਮਿਲੀਮੀਟਰ ਪਰ ਸੈਕਿੰਡ ਦੇ ਹਿਸਾਬ ਦੇ ਨਾਲ ਉਹਨੂੰ ਹੌਲੀ ਹੌਲੀ ਗੇਰਨਾ ਪੈਂਦਾ ਹੈਗਾ ਆ। ਜਿਹੜੀ ਜਦੋਂ ਅਸੀਂ ਬਲੱਡ ਪ੍ਰੈਸ਼ਰ ਦੀ ਬਾਰੇ ਨੂੰ ਨੀਚੇ ਗਿਰਾਉਂਦੇ ਹਾਂ ਤੇ ਤਕਰੀਬਨ ਜਿਹੜੀ ਪਹਿਲੀ ਸਾਊਂਡ ਅਪੀਅਰ ਹੁੰਦੀ ਆ ਉਹਨੂੰ ਅਸੀਂ ਸਿਸਟੋਲਿਕ ਬਲੱਡ ਪ੍ਰੈਸ਼ਰ ਦਾ ਨਾਂ ਦਿੰਦੇ ਹੈਗੇ ਆ। ਤੇ ਜਿੱਦਾਂ ਜਿੱਦਾਂ ਉਹ ਫਿਰ ਅਸੀਂ ਥੱਲੇ ਪੈਰਾਂ ਕਰੀ ਜਾਂਦੇ ਹਾਂ ਤੇ ਜਦੋਂ ਉਹ ਹੌਲੀ ਹੌਲੀ ਜਿਹੜੀ ਸਾਊਂਡ ਹੈਗੀ ਆ ਉਹ ਡਿਸਅਪੀਅਰ ਹੋ ਜਾਂਦੀ ਆ ਤੇ ਉਹਨੂੰ ਅਸੀਂ ਡਾਇਸਟੋਲਿਕ ਬਲੱਡ ਪ੍ਰੈਸ਼ਰ ਦਾ ਨਾਂ ਦਿੰਦੇ ਹੈਗੇ ਹਾਂ। ਤੇ ਇਹ ਬਲੱਡ ਪ੍ਰੈਸ਼ਰ ਜਿਹੜਾ ਹੈ ਦੁਬਾਰਾ ਕਨਫਰਮ ਕਰਨਾ ਚਾਹੀਦਾ ਕਿ ਜੇ ਕਿਸੇ ਦਾ ਬਲੱਡ ਪ੍ਰੈਸ਼ਰ ਵਧਿਆ ਹੈਗਾ ਆ 2 ਮਹੀਨੇ ਬਾਅਦ ਸਟੇਜ 1 ਦੇ ਵਿੱਚ, ਤੇ ਜੇ ਸਟੇਜ 2 ਹੈ ਉਹਦੇ ਵਿੱਚ ਤਕਰੀਬਨ 2 ਮਹੀਨੇ ਤੋਂ ਵੀ ਪਹਿਲਾਂ ਹੀ, ਜਾਂ ਔਨਸੈਟ ਨਵੇਂ ਔਨਸੈਟ ਹੈਗੇ ਆ ਉਹਨਾਂ ਤੋਂ ਪਹਿਲਾਂ ਹੀ ਇਹ ਸਾਨੂੰ ਦੁਬਾਰਾ ਚੈੱਕ ਕਰਾ ਕੇ ਉਹ ਕਨਫਰਮ ਕਰਨਾ ਪੈਂਦਾ ਕਿ ਹਾਂ ਵਾਕਿਆ ਬਲੱਡ ਪ੍ਰੈਸ਼ਰ ਵਧਿਆ ਆ ਜਾਂ ਨਹੀਂ। ਪਰ ਸਾਡੇ ਕੋਲ ਲੋਕ ਇਸ ਤਰ੍ਹਾਂ ਦੇ ਆਉਂਦੇ ਆ ਕਿ ਜੇ ਕਿਸੇ ਦਾ ਬਲੱਡ ਪ੍ਰੈਸ਼ਰ ਇੱਕਦਮ ਵਧਿਆ ਆ, ਤਕਰੀਬਨ ਉਹਦਾ ਬਲੱਡ ਪ੍ਰੈਸ਼ਰ ਜਦੋਂ ਸਾਡੇ ਕੋਲ ਆਇਆ ਔਰ ਇੱਕਦਮ ਆ ਗਿਆ, 5 ਮਿੰਟ ਬੈਠੇ ਵੀ ਨਹੀਂ ਹੈ ਔਰ ਇੱਕਦਮ ਆ ਕੇ ਬਾਂਹ ਮੋਹਰੇ ਕਰ ਦਿੱਤੀ ਜੀ ਮੇਰਾ ਬਲੱਡ ਪ੍ਰੈਸ਼ਰ ਦੇਖੋ, ਔਰ ਅਸੀਂ ਇਹਦਾ ਬਲੱਡ ਪ੍ਰੈਸ਼ਰ ਦੇਖਿਆ ਤਾਂ 180 100 ਹੈ, ਤੇ ਉਹ ਇੱਕਦਮ ਕਹਿ ਦਿੰਦੇ ਆ ਜੀ ਕਿ ਸਾਨੂੰ ਹੁਣ ਮੈਨੂੰ ਦਵਾਈ ਦੇ ਦਿਓ। ਬਿਲਕੁਲ ਇਸ ਤਰ੍ਹਾਂ ਦਵਾਈ ਲੈਣ ਦੀ ਜ਼ਰੂਰਤ ਨਹੀਂ ਹੁੰਦੀ, ਪਹਿਲਾਂ ਉਹਨੂੰ ਚੈੱਕ ਦੁਬਾਰਾ ਕਰਨਾ ਪੈਂਦਾ, ਉਹਦੇ ਰੈਸਟ ਕਰਨੀ ਪੈਂਦੀ ਆ, ਰੈਸਟ ਕਰਕੇ ਦੇਖਣਾ ਪੈਂਦਾ 1-2 ਦਿਨ ਕਿ ਕਿੱਦਾਂ ਇਹ ਲਗਾਤਾਰ ਬਲੱਡ ਪ੍ਰੈਸ਼ਰ ਰਹਿ ਰਿਹਾ ਜਾਂ ਇਹ ਬਲੱਡ ਪ੍ਰੈਸ਼ਰ ਜਿਹੜਾ ਹੈ ਇਹ ਪਰਮਾਨੈਂਟ ਹੈਗਾ ਆ। ਕਿਉਂਕਿ ਕਈ ਵਾਰੀ ਅਸੀਂ ਕਿਸੇ ਕਾਹਲੀ ਦੇ ਵਿੱਚ ਹੁੰਦੇ ਹਾਂ, ਐਮਰਜੈਂਸੀ ਦੇ ਵਿੱਚ ਹੁੰਦੇ ਹਾਂ, ਤੇ ਸਾਡਾ ਬਲੱਡ ਪ੍ਰੈਸ਼ਰ ਵੈਸੇ ਹੀ ਵਧਿਆ ਹੁੰਦਾ ਜਿਹੜਾ ਕਿ ਜਦੋਂ ਅਸੀਂ ਆਰਾਮ ਦੇ ਨਾਲ ਔਰ ਮਤਲਬ ਰੈਸਟਫੁਲ ਸਟੇਜ ਦੇ ਵਿੱਚ ਹੋਣਾ ਆ, ਤੇ ਉਹ ਬਲੱਡ ਪ੍ਰੈਸ਼ਰ ਸਾਡਾ ਆਪਣੇ ਆਪ ਹੀ ਨੋਰਮਲ ਆ ਜਾਣਾ। ਉਹਦੇ ਲਈ ਅਗਰ ਅਸੀਂ ਦਵਾਈ ਦੇ ਦੇਵਾਂਗੇ ਤੇ ਉਹ ਸਾਡਾ ਨੋਰਮਲ ਜਦੋਂ ਬਲੱਡ ਪ੍ਰੈਸ਼ਰ ਰੈਸਟਫੁਲ ਸਟੇਜ 'ਚ ਆਉਣਾ ਆ ਤੇ ਉਹ ਕਾਫੀ ਕਰ ਸਕਦਾ ਹੈਗਾ ਆ। ਸੋ ਇਹਦੇ ਲਈ ਇੱਕਦਮ ਨਹੀਂ, ਸਾਨੂੰ ਪਹਿਲਾਂ ਲਾਈਫ ਸਟਾਈਲ ਚੇਂਜਿਸ ਕਰਨੀਆਂ ਚਾਹੀਦੀਆਂ ਦਵਾਈ ਲੈਣ ਤੋਂ ਪਹਿਲਾਂ, ਔਰ ਉਸ ਦੇ ਨਾਲ ਹੀ ਅਗਰ ਪਰਸਿਸਟੈਂਟ ਔਰ ਕੰਸਿਸਟੈਂਟ ਜਿਹੜਾ ਬਲੱਡ ਪ੍ਰੈਸ਼ਰ ਹੈਗਾ ਆ ਹਾਈ ਰਹਿੰਦਾ ਆ ਉਹਨੂੰ ਅਸੀਂ ਡਿਕਲੇਅਰ ਕਰਦੇ ਹਾਂ ਕਿ ਇਹਨੂੰ ਹਾਈਪਰਟੈਂਸ਼ਨ ਦੀ ਬਿਮਾਰੀ ਹੈ, ਔਰ ਉਹਦੇ ਲਈ ਦਵਾਈ ਜਿਹੜੀ ਆ ਜਾਂ ਉਹਦੇ ਲਈ ਹੋਰ ਜਿਹੜੇ ਮੈਜਰਸ ਹੈਗੇ ਆ ਉਹ ਜ਼ਰੂਰੀ ਹੈ। ਜਿੰਨਾ ਚਿਰ ਡਾਕਟਰ ਤੁਹਾਨੂੰ ਇਹ ਨਹੀਂ ਮਤਲਬ ਲੇਬਲ ਕਰਦਾ ਕਿ ਤੁਹਾਨੂੰ ਬਲੱਡ ਪ੍ਰੈਸ਼ਰ ਦੀ ਬਿਮਾਰੀ ਹੈ, ਉਹਨਾਂ ਚਿਰ ਮੇਰਾ ਖਿਆਲ ਆ ਕਿ ਕੋਈ ਵੀ ਇਸ ਤਰ੍ਹਾਂ ਦੀ ਦਵਾਈ ਵਗੈਰਾ ਜਿਹੜੀ ਆ ਉਹ ਲੈਣੀ ਨਹੀਂ ਚਾਹੀਦੀ। ਫਿਰ ਹੈ ਇਹ ਟਾਈਪਸ ਆਫ ਹਾਈਪਰਟੈਂਸ਼ਨ, ਬਲੱਡ ਪ੍ਰੈਸ਼ਰ ਕਿੰਨੇ ਕਿਸਮ ਦਾ ਹੈਗਾ। ਇੱਕ ਤਾਂ ਅਸੈਂਸ਼ੀਅਲ ਹਾਈਪਰਟੈਂਸ਼ਨ ਹੈ, ਅਸੈਂਸ਼ੀਅਲ ਹਾਈਪਰਟੈਂਸ਼ਨ ਦਾ ਮਤਲਬ ਹੈ ਕਿ ਇਹਦਾ ਕਾਰਨ ਨਹੀਂ ਸਾਨੂੰ ਪਤਾ ਲੱਗਦਾ, ਸਿਰਫ ਸਾਡਾ ਸਿਰ ਦਰਦ ਹੋ ਜਾਂਦਾ ਹੈ, ਟਾਇਰਡਨੈਸ ਹੋ ਜਾਂਦੀ ਆ, ਕਈ ਵਾਰੀ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਆ ਜਾਂ ਕਈ ਵਾਰੀ ਨੱਕ 'ਚੋਂ ਖੂਨ ਵਹਿਣਾ ਸ਼ੁਰੂ ਹੋ ਜਾਂਦਾ। ਇਸ ਤਰ੍ਹਾਂ ਜਦੋਂ ਪੇਸ਼ੈਂਟ ਪ੍ਰਜੈਂਟ ਕਰਦਾ ਤੇ ਜਦੋਂ ਅਸੀਂ ਉਹਦਾ ਬਲੱਡ ਪ੍ਰੈਸ਼ਰ ਦੇਖਦੇ ਹਾਂ ਤਾਂ ਬਲੱਡ ਪ੍ਰੈਸ਼ਰ ਉਹਦਾ ਹਾਈ ਹੁੰਦਾ। ਇਹ ਅਸੈਂਸ਼ੀਅਲ ਹਾਈਪਰਟੈਂਸ਼ਨ ਹੈਗੀ ਆ, ਇਹਦਾ ਸਾਨੂੰ ਕਾਰਨ ਨਹੀਂ, ਡਾਕਟਰ ਨੂੰ ਕਾਰਨ ਨਹੀਂ ਪਤਾ ਲੱਗਦਾ ਕਿ ਕੀ ਹੈਗਾ ਆ। ਤੇ ਦੂਜੀ ਕਿਸਮ ਹੈਗੀ ਆ ਸੈਕੰਡਰੀ ਹਾਈਪਰਟੈਂਸ਼ਨ, ਇਹਦੇ ਵਿੱਚ ਸਾਨੂੰ ਕਾਰਨ ਦਾ ਪਤਾ ਹੁੰਦਾ ਹੈ ਕਿ ਕਿਹੜੇ ਕਾਰਨ ਕਰਕੇ ਇਹ ਬਲੱਡ ਪ੍ਰੈਸ਼ਰ ਜ਼ਿਆਦਾ ਹੈ। ਜਿੱਦਾਂ ਕਿ ਜਿਹੜੀਆਂ ਗੁਰਦੇ ਦੀਆਂ
ਧਮਣੀਆਂ ਹੈ ਉਹਨਾਂ ਦੇ ਵਿੱਚ ਕੋਈ ਅਬਨੋਰਮੈਲਿਟੀ ਆ ਜਾਂਦੀ ਜਾਂ ਕੋਈ ਗਿਰਦ ਗੁਰਦੇ ਦੀ ਬਿਮਾਰੀ ਹੈਗੀ ਆ ਉਹਦੇ ਵਿੱਚ ਇਹ ਬਲੱਡ ਪ੍ਰੈਸ਼ਰ ਜਿਹੜਾ ਆ ਉਹ ਜ਼ਿਆਦਾ ਹੋ ਜਾਂਦਾ ਹੈ। ਏਅਰਵੇ ਓਬਸਟ੍ਰਕਸ਼ਨ ਜਿਹੜੀ ਡਿਊਰਿੰਗ ਸਲੀਪ ਐਪਨੀਆ ਹੈ ਉਹਦੇ ਵਿੱਚ ਵੀ ਇਹ ਬਲੱਡ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ। ਕਈਆਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੈਗੀ ਆ ਉਹਦੇ ਵਿੱਚ ਬਲੱਡ ਪ੍ਰੈਸ਼ਰ ਜ਼ਿਆਦਾ ਹੋ ਜਾਂਦਾ। ਕਈ ਲੋਕ ਆਪਣੇ ਦਰਦਾਂ ਲਈ ਇਬੂਪ੍ਰੋਫੇਨ ਜਾਂ ਆਪਣੇ ਨਜ਼ਲੇ ਜ਼ੁਕਾਮ ਲਈ ਸੁਡੋਫੈਡਰੀਨ ਦਾ ਯੂਜ਼ ਕਰਦੇ ਹੈਗੇ ਇਸ ਤਰ੍ਹਾਂ ਦੀਆਂ ਦਵਾਈਆਂ ਦਾ, ਉਹਦੇ ਵਿੱਚ ਵੀ ਇਹਨਾਂ ਦਵਾਈਆਂ ਦੇ ਸਾਈਡ ਇਫੈਕਟ ਕਰਕੇ ਵੀ ਇਹ ਬਲੱਡ ਪ੍ਰੈਸ਼ਰ ਹੋ ਜਾਂਦਾ। ਇਹ ਅਡੀਸ਼ਨਲ ਟਾਈਪਸ ਜਿਹੜੇ ਹੈਗੇ ਆ ਕਈਆਂ ਨੂੰ ਆਈਸੋਲੇਟਡ ਸਿਸਟੋਲਿਕ ਬਲੱਡ ਪ੍ਰੈਸ਼ਰ ਹੁੰਦਾ ਆ ਜਿਹਦੇ ਵਿੱਚ ਕਿ ਜਿਹੜਾ ਸਿਸਟੋਲਿਕ ਬਲੱਡ ਪ੍ਰੈਸ਼ਰ ਹੈਗਾ ਉਹ ਹੀ ਹਾਈ ਹੁੰਦਾ ਆ, ਪਰ ਡਾਇਸਟੋਲਿਕ ਬਲੱਡ ਪ੍ਰੈਸ਼ਰ ਜਿਹੜਾ ਹੈ ਉਹ ਵਿਦ ਇਨ ਨੋਰਮਲ ਲਿਮਿਟਸ ਰਹਿੰਦਾ ਹੈਗਾ ਆ। ਔਰ ਇੱਕ ਮੈਲੀਗਨੈਂਟ ਹਾਈਪਰਟੈਂਸ਼ਨ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈ ਕਿ 180, 190, 200 ਤੋਂ ਜ਼ਿਆਦਾ ਜਦੋਂ ਬਲੱਡ ਪ੍ਰੈਸ਼ਰ ਹੋ ਜਾਂਦਾ ਥੱਲੇ ਵਾਲਾ 120, 130 ਦੇ ਹੋ ਜਾਂਦਾ ਉਹਨੂੰ ਅਸੀਂ ਮੈਲੀਗਨੈਂਟ ਹਾਈਪਰਟੈਂਸ਼ਨ ਕਹਿੰਦੇ ਹੈਗੇ ਹਾਂ। ਤੇ ਇੱਕ ਰੈਜ਼ਿਸਟੈਂਟ ਹਾਈਪਰਟੈਂਸ਼ਨ ਹੈ ਕਿ ਜਦੋਂ 3 ਤੋਂ ਜ਼ਿਆਦਾ ਦਵਾਈਆਂ ਵੀ ਅਸੀਂ ਲੈਂਦੇ ਹਾਂ ਤੇ ਤਾਂ ਵੀ ਬਲੱਡ ਪ੍ਰੈਸ਼ਰ ਸਾਡਾ ਨੋਰਮਲ ਨਹੀਂ ਆਉਂਦਾ ਤੇ ਉਹਨੂੰ ਅਸੀਂ ਰੈਜ਼ਿਸਟੈਂਟ ਹਾਈਪਰਟੈਂਸ਼ਨ ਕਹਿੰਦੇ ਹਾਂ। ਇਹਦੇ ਕਾਰਨ ਕੀ ਆ ਜਿਸ ਕਰਕੇ ਬਲੱਡ ਪ੍ਰੈਸ਼ਰ ਜਿਹੜਾ ਆ ਉਹ ਸਾਡਾ ਜ਼ਿਆਦਾ ਵੱਧ ਜਾਂਦਾ ਹੈਗਾ ਆ? ਸਭ ਤੋਂ ਵੱਡਾ ਕਾਰਨ ਜਿਹੜਾ ਹੈ ਉਹ ਸਮੋਕਿੰਗ ਹੈ। ਜਿਹੜੇ ਲੋਕ ਸਮੋਕ ਕਰਦੇ ਆ ਉਹਨਾਂ ਨੂੰ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਹੁੰਦੀ ਹੈਗੀ ਆ। ਜਿਹੜੇ ਲੋਕਾਂ ਦੇ ਵਜ਼ਨ ਜ਼ਿਆਦਾ ਹੈਗੇ ਆ ਉਹਨਾਂ ਨੂੰ ਵੀ ਇਹਦੀ ਸ਼ਿਕਾਇਤ ਜ਼ਿਆਦਾ ਹੁੰਦੀ ਆ। ਜਿਹੜੇ ਲੋਕ ਐਕਸਰਸਾਈਜ਼ ਵਗੈਰਾ ਨਹੀਂ ਕਰਦੇ, ਬੈਠੇ ਰਹਿੰਦੇ ਹੈਗੇ ਆ, ਕੋਈ ਮੂਵਮੈਂਟ ਨਹੀਂ ਕਰਦੇ, ਉਹਨਾਂ ਦੇ ਵਿੱਚ ਵੀ ਬਲੱਡ ਪ੍ਰੈਸ਼ਰ ਦੀ ਸ਼ਿਕਾਇਤ ਜਿਹੜੀ ਹੈ ਉਹ ਜ਼ਿਆਦਾ ਹੁੰਦੀ ਹੈ। ਕਈ ਲੋਕ ਜਿਹੜੇ ਬਹੁਤ ਜ਼ਿਆਦਾ ਸਾਲਟ ਦਾ ਇਸਤੇਮਾਲ ਕਰਦੇ ਆ, ਰਿਫਾਈਨਡ ਸਾਲਟ ਦਾ, ਉਹਨਾਂ ਦੇ ਵਿੱਚ ਵੀ ਇਹਦੀ ਪ੍ਰੈਵਲੈਂਸ ਜ਼ਿਆਦਾ ਹੈਗੀ ਆ। ਤੇ ਕਈ ਲੋਕ ਜ਼ਿਆਦਾ ਐਲਕੋਹਲ ਦਾ ਕੰਜ਼ਪਸ਼ਨ ਕਰਦੇ ਹੈਗੇ ਆ, ਜਿਹੜੇ ਕਿ ਨੋਰਮਲ ਤੋਂ ਜ਼ਿਆਦਾ ਉਹਨਾਂ ਦੇ ਵਿੱਚ ਵੀ ਬਲੱਡ ਪ੍ਰੈਸ਼ਰ ਦੀ ਜਿਹੜੀ ਬਿਮਾਰੀ ਹੈ ਉਹ ਹੋਣ ਦਾ ਖਤਰਾ ਵੀ ਰਹਿੰਦਾ ਤੇ ਜ਼ਿਆਦਾ ਹੁੰਦੀ ਹੈਗੀ ਆ। ਸਟ੍ਰੈਸ ਜਿਹੜਾ ਹੈ ਉਹ ਸਭ ਤੋਂ ਜ਼ਿਆਦਾ ਭਿਆਨਕ ਇਸ ਬਿਮਾਰੀ ਦੇ ਅਸਰ ਕਰਦਾ ਹੈਗਾ ਆ। ਓਲਡ ਏਜ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਹੈ ਕਿ ਸਾਡੀ ਜਿੱਦਾਂ ਜਿੱਦਾਂ ਉਮਰ ਵੱਧਦੀ ਹੈਗੀ ਆ ਉਹਦੇ ਵਿੱਚ ਇਹ ਪ੍ਰੋਬਲਮ ਜਿਹੜੀ ਆ ਜ਼ਿਆਦਾ ਹੁੰਦੀ ਆ, ਕਿਉਂਕਿ ਸਾਡੀਆਂ ਜਿਹੜੀਆਂ ਨਾੜੀਆਂ ਹੈਗੀਆਂ, ਧਮਣੀਆਂ ਹੈਗੀਆਂ ਆ, ਉਹਨਾਂ ਦੀ ਇਲਾਸਟੀਸਿਟੀ ਜਿਹੜੀ ਆ ਉਹ ਹੌਲੀ ਹੌਲੀ ਘੱਟਦੀ ਰਹਿੰਦੀ ਹੈਗੀ ਆ। ਜੈਨੇਟਿਕਸ ਔਰ ਫੈਮਿਲੀ ਹਿਸਟਰੀ ਜਿਹੜੀ ਹੈਗੀ ਆ ਉਹ ਵੀ ਇਸ ਬਲੱਡ ਪ੍ਰੈਸ਼ਰ ਨੂੰ ਕਾਰਨ ਬਣਦੀ ਹੈਗੀ ਆ। ਕਰੋਨਿਕ ਕਿਡਨੀ ਡਿਜ਼ੀਜ਼ ਜਿਹੜੀ ਹੈਗੀ ਆ, ਮਤਲਬ ਗੁਰਦੇ ਦੀਆਂ ਜਿਹੜੀਆਂ ਬਿਮਾਰੀਆਂ ਹੈਗੀਆਂ ਆ ਉਹਨਾਂ ਦੇ ਸੈਕੰਡਰੀ ਹਾਈਪਰਟੈਂਸ਼ਨ ਉਹਦੇ ਨਾਲ ਵੀ ਹੋ ਜਾਂਦੀ ਹੈ। ਅਡਰੀਨਲ ਤੇ ਥਾਇਰਾਇਡ ਦੇ ਡਿਸਆਰਡਰ ਜਿਹੜੇ ਹੈਗੇ ਆ ਉਹ ਵੀ ਇਹਦਾ ਕਾਰਨ ਬਣਦੇ ਹੈਗੇ ਆ। ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਕਿ ਸਲੀਪ ਐਪਨੀਆ ਜਿਹੜਾ ਕਿ ਰਾਤ ਨੂੰ ਸੁੱਤੇ ਪਏ ਤੁਹਾਡਾ ਸਾਹ ਬੰਦ ਹੋ ਜਾਂਦਾ ਹੈ ਉਹ ਵੀ ਇੱਕ ਕਾਰਨ ਹੈਗਾ ਜਿਹੜਾ ਕਿ ਬਲੱਡ ਪ੍ਰੈਸ਼ਰ ਦਾ ਕਾਰਨ ਬਣ ਸਕਦਾ ਹੈ। ਕਿਹੜੇ ਕਿਹੜੇ ਲੋਕਾਂ ਨੂੰ ਇਹਦੇ ਡਿਵੈਲਪ ਹੋਣ ਦੇ ਚਾਂਸਿਸ ਜ਼ਿਆਦਾ ਆ? ਜਿਸ ਤਰ੍ਹਾਂ ਮੈਂ ਪਹਿਲਾਂ ਇਹਦੇ ਕਾਰਨ ਦੱਸੇ ਹੈ ਉਹੀ ਕਾਰਨ ਜਿਹੜੇ ਹੈਗੇ ਆ ਉਹ ਹਾਈ ਬਲੱਡ ਪ੍ਰੈਸ਼ਰ ਹੋਣ ਦੇ ਕਾਰਨ, ਜਿੱਦਾਂ ਕਿ ਜਿਹੜੇ ਸਮੋਕ ਕਰਦੇ ਹੈਗੇ ਆ, ਫੈਮਿਲੀ ਮੈਂਬਰ ਜਿਹਨਾਂ ਦੇ ਹੈ, ਜਾਂ ਜਿਹਨਾਂ ਨੂੰ ਸ਼ੂਗਰ ਦੀ ਬਿਮਾਰੀ ਹੈ, ਪ੍ਰੈਗਨੈਂਟ ਵੂਮੈਨਸ ਹੈਗੀਆਂ ਆ, ਜਾਂ ਜਿਹੜੀਆਂ ਲੇਡੀਜ਼ ਬਰਥ ਕੰਟਰੋਲ ਪਿਲਸ ਲੈਂਦੀਆਂ ਹੈ ਉਹਨਾਂ ਦੇ ਚਾਂਸਿਸ ਬਲੱਡ ਪ੍ਰੈਸ਼ਰ ਜ਼ਿਆਦਾ ਹੋਣ ਦੇ ਆ, ਜਾਂ ਪੀਪਲ ਜਿਹੜੇ ਜ਼ਿਆਦਾ ਏਜ ਦੇ ਹੈਗੇ ਆ, 35 ਤੋਂ ਉੱਪਰ ਵਾਲੇ ਹੈ ਉਹਨਾਂ ਨੂੰ ਖਤਰਾ ਹੈ। ਫਿਰ ਓਵਰਵੇਟ ਹੈਗੇ ਆ, ਜਾਂ ਜਿਹੜੇ ਐਕਟਿਵ ਨਹੀਂ ਰਹਿੰਦੇ, ਮੂਵਮੈਂਟ ਨਹੀਂ ਕਰਦੇ, ਜਾਂ ਅਲਕੋਹਲ ਜ਼ਿਆਦਾ ਲੈਂਦੇ ਹੈਗੇ ਆ, ਜਾਂ ਫੈਟੀ ਫੂਡ ਜਾਂ ਡੱਬਾ ਬੰਦ ਫੂਡ ਜ਼ਿਆਦਾ ਲੈਂਦੇ ਹੈਗੇ ਆ, ਪ੍ਰੋਸੈਸਡ ਫੂਡ ਜਾਂ ਜਿਹੜਾ ਸਾਲਟ ਜ਼ਿਆਦਾ ਨਾਲ, ਔਰ ਜਿਹਨਾਂ ਦੇ ਬਰੀਦਿੰਗ ਟ੍ਰਬਲਸ ਹੁੰਦੀਆਂ ਰਾਤ ਨੂੰ, ਉਹਨਾਂ ਦੇ ਵਿੱਚ ਇਹਦੇ ਹਾਈ ਬਲੱਡ ਪ੍ਰੈਸ਼ਰ ਹੋਣ ਦੇ ਚਾਂਸਿਸ ਜ਼ਿਆਦਾ ਹੁੰਦੇ ਹੈਗੇ ਆ। ਸਿਮਟਮਸ ਆਫ ਹਾਈਪਰਟੈਂਸ਼ਨ ਕਿਸ ਤਰ੍ਹਾਂ ਪ੍ਰਜੈਂਟ ਕਰਦੀ ਆ? ਬਲੱਡ ਪ੍ਰੈਸ਼ਰ ਦਾ ਸਿਮਟਮ ਜਿਹੜਾ ਹੈ ਕਿਸੇ ਨੂੰ ਕੁਛ ਵੀ ਨਹੀਂ ਹੋ ਸਕਦਾ, ਇਹਨੂੰ ਅਸੀਂ ਸਾਇਲੈਂਟ ਕਿਲਰ ਕਹਿੰਦੇ ਹਾਂ। ਸਾਇਲੈਂਟ ਕਿਲਰ ਦਾ ਮਤਲਬ ਇਹ ਆ ਕਿ ਇਹਦੇ ਵਿੱਚ ਪਤਾ ਹੀ ਨਹੀਂ ਲੱਗਦਾ ਕਿ ਜਦੋਂ ਆਦਮੀ ਨੂੰ ਇੰਨਾ ਕੁ ਬਲੱਡ ਪ੍ਰੈਸ਼ਰ ਹੋ ਜਾਂਦਾ ਕਿ ਉਹਦੇ ਹਾਰਟ ਅਟੈਕ ਹੋ ਜਾਂਦਾ ਜਾਂ ਬ੍ਰੇਨ ਸਟ੍ਰੋਕ ਹੋ ਜਾਂਦਾ, ਪਰ ਬਲੱਡ ਪ੍ਰੈਸ਼ਰ ਉਹਨੇ ਕਦੀ ਦਿਖਾਇਆ ਹੀ ਨਹੀਂ ਹੈ, ਕਿਉਂਕਿ ਉਹਨੂੰ ਕੋਈ ਐਸੀ ਸਿਮਟਮ ਹੀ ਨਹੀਂ ਆਇਆ ਜਿਸ ਕਰਕੇ ਉਹ ਆਪਣਾ ਡਾਕਟਰ ਕੋਲ ਜਾਂਦਾ। ਸੋ ਇਹਨੂੰ ਅਸੀਂ ਸਾਇਲੈਂਟ ਕਿਲਰ ਕਹਿੰਦੇ ਹਾਂ। ਪਰ ਕਈਆਂ ਨੂੰ ਇਹਦੇ ਵਿੱਚ ਸਵੀਅਰ ਹੈਡੇਕ ਹੋ ਜਾਂਦਾ, ਕਈ ਨੋਜ਼ ਬਲੀਡ ਦੇ ਨਾਲ ਹੀ ਪ੍ਰਜੈਂਟ ਕਰਦੇ ਆ, ਡਾਕਟਰ ਕੋਲ ਆਉਂਦੇ ਆ ਕਿ ਨੱਕ ਚੋਂ ਖੂਨ ਵਹਿ ਗਿਆ, ਤੇ ਜਦੋਂ ਅਸੀਂ ਉਹਦਾ ਬਲੱਡ ਪ੍ਰੈਸ਼ਰ ਚੈੱਕ ਕਰਦੇ ਹਾਂ ਤਾਂ ਉਹਨੂੰ ਕਾਫੀ ਹਾਈ ਬਲੱਡ ਪ੍ਰੈਸ਼ਰ ਹੁੰਦਾ ਆ। ਕਈਆਂ ਨੂੰ ਕ੍ਰੋਨਿਕ ਫਟੀਗ ਤੇ ਕਨਫਿਊਜ਼ਨ ਵੀ ਪ੍ਰਜੈਂਟ ਹੁੰਦਾ ਆ, ਕਈਆਂ ਨੂੰ ਅੱਖਾਂ ਦੀਆਂ ਬਿਮਾਰੀਆਂ ਜਿਹੜੀਆਂ ਹੈਗੀਆਂ, ਵਿਜਨ ਜਿਹੜਾ ਹੈਗਾ ਆ ਉਹ ਅਫੈਕਟ ਹੋ ਜਾਂਦਾ ਆ, ਕਈ ਚੈਸਟ ਪੇਨ ਦੇ ਨਾਲ ਸਾਡੇ ਕੋਲ ਆਉਂਦੇ ਆ ਕਿ ਛਾਤੀ ਦੇ ਵਿੱਚ ਦਰਦ ਹੋ ਗਿਆ, ਜਦੋਂ ਅਸੀਂ ਬਲੱਡ ਪ੍ਰੈਸ਼ਰ ਚੈੱਕ ਕਰਦੇ ਹਾਂ ਤਾਂ ਉਹਨਾਂ ਦਾ ਬਲੱਡ ਪ੍ਰੈਸ਼ਰ ਜ਼ਿਆਦਾ ਹੁੰਦਾ ਆ। ਕਈਆਂ ਨੂੰ ਡਿਫੀਕਲਟੀ ਬਰੀਦਿੰਗ ਹੁੰਦੀ ਆ, ਸਾਹ ਲੈਣ ਦੇ ਵਿੱਚ
ਤਕਲੀਫ਼ ਹੁੰਦੀ ਆ, ਕਈਆਂ ਦੀ ਹਾਰਟ ਜਿਹੜੀ ਬੀਟ ਹੈਗੀ ਆ ਉਹ ਇਰੈਗੂਲਰ ਹੋ ਜਾਂਦੀ ਆ, ਕਈ ਬਲੱਡ ਯੂਰਿਨ ਦੇ ਵਿੱਚ ਬਲੱਡ ਦੇ ਨਾਲ ਪ੍ਰੈਜੈਂਟ ਕਰਦੇ ਆ, ਔਰ ਕਈ ਧੜਕਣ ਜਿਹੜੀ ਜਿਹਨਾਂ ਦੀ ਵੱਧ ਜਾਂਦੀ ਹੈਗੀ ਆ, ਪੈਲਪੀਟੇਸ਼ਨ ਹੋ ਜਾਂਦੀ ਆ, ਉਹ ਉਸ ਤਰ੍ਹਾਂ ਪ੍ਰੈਜੈਂਟ ਕਰਦੇ ਹੈਗੇ ਆ। ਤੇ ਡੇਂਜਰਸਲੀ ਹਾਈ ਬਲੱਡ ਪ੍ਰੈਸ਼ਰ ਕਿਹੜਾ ਹੈ, ਉਹ ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਹੈ ਕਿ ਜੇ ਬਲੱਡ ਪ੍ਰੈਸ਼ਰ ਉੱਪਰ ਵਾਲਾ 180 ਤੇ ਥੱਲੇ ਵਾਲਾ 120 ਹੈ, ਇਹ ਇੱਕ ਬਹੁਤ ਹੀ ਮਤਲਬ ਐਮਰਜੈਂਸੀ ਸਿਚੁਏਸ਼ਨ ਹੈ। ਇਸ ਇਹਦੇ ਨਾਲ ਜਿਹੜਾ ਬ੍ਰੇਨ ਸਟ੍ਰੋਕ ਹੈਗਾ ਉਹਦੇ ਚਾਂਸਿਸ ਬਹੁਤ ਵੱਧ ਜਾਂਦੇ ਆ, ਅਗਰ ਇੰਨਾ ਬਲੱਡ ਪ੍ਰੈਸ਼ਰ ਹੁੰਦਾ ਆ ਤੇ ਹੋਸਪਿਟਲਾਈਜੇਸ਼ਨ ਔਰ ਡਾਕਟਰ ਦੀ ਹੈਲਪ ਜਿਹੜੀ ਹੈਗੀ ਆ ਉਹ ਬਹੁਤ ਹੀ ਜ਼ਰੂਰੀ ਹੈ ਇਸ ਬਲੱਡ ਪ੍ਰੈਸ਼ਰ ਦਾ ਇਲਾਜ ਕਰਾਉਣ ਦੇ ਲਈ। ਜਿਹੜੀ ਸਟੇਜ 2 ਹੈ ਹਾਈਪਰਟੈਂਸ਼ਨ, ਜਿਹੜੀ ਕਿ 140 ਔਰ 90 ਤੋਂ ਜ਼ਿਆਦਾ ਹੈ, ਉਹਦੇ ਵਿੱਚ ਵੀ ਹਾਰਟ ਅਟੈਕ ਔਰ ਸਟ੍ਰੋਕ ਦੇ ਚਾਂਸਿਸ ਹੈ, ਔਰ ਉਹਨੂੰ ਵੀ ਸਾਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਉਹਦੇ ਲਈ ਸਾਨੂੰ ਜਿਹੜੀਆਂ ਲਾਈਫ ਸਟਾਈਲ ਚੇਂਜਿਸ ਹੈਗੀਆਂ ਆ ਤੇ ਐਕਸਰਸਾਈਜ਼ ਹੈਗੀ ਆ, ਡਾਇਟਰੀ ਚੇਂਜਿਸ ਹੈਗੀਆਂ ਆ, ਉਹ ਸ਼ੁਰੂ ਕਰ ਦੇਣੀਆਂ ਚਾਹੀਦੀਆਂ ਆ ਤਾਂ ਕਿ ਇਹ ਸਾਡਾ ਬਲੱਡ ਪ੍ਰੈਸ਼ਰ ਕੋਈ ਸੀਰੀਅਸ ਮੋੜ ਨਾ ਲੈ ਸਕੇ। ਟੈਸਟ ਕਿਹੜੇ ਹੈ, ਐਂਬੂਲੇਟਰੀ ਮੋਨੀਟਰਿੰਗ ਹੈਗੀ ਆ ਜਿਹੜੀ ਕਿ 24 ਘੰਟੇ ਸਾਡਾ ਬਲੱਡ ਪ੍ਰੈਸ਼ਰ ਚੈੱਕ ਕਰਦੀ ਆ ਕਿ ਸਾਨੂੰ ਦਿਨ ਰਾਤ ਦਾ ਬਲੱਡ ਪ੍ਰੈਸ਼ਰ ਜਿਹੜਾ ਹੈਗਾ ਆ ਉਹ ਪਤਾ ਲੱਗ ਜਾਂਦਾ ਹੈ ਕਿ ਕਦੋਂ ਇਹ ਜ਼ਿਆਦਾ ਹੋਇਆ, ਔਰ ਕਈ ਵਾਰੀ ਰਾਤ ਨੂੰ ਡਿਪਿੰਗ ਹੋ ਜਾਂਦੀ ਹੈਗੀ ਆ, ਔਰ ਉਹ ਸਾਰੀਆਂ ਚੀਜ਼ਾਂ ਦਾ ਸਾਨੂੰ ਐਂਬੂਲੇਟਰੀ ਮੋਨੀਟਰਿੰਗ ਤੇ ਪਤਾ ਲੱਗ ਜਾਂਦਾ। ਲੈਬ ਟੈਸਟ ਦੇ ਵਿੱਚ ਸਾਡੇ ਜਿਹੜੇ ਪਿਸ਼ਾਬ ਦਾ ਟੈਸਟ ਹੈਗਾ ਆ, ਬਲੱਡ ਦਾ ਟੈਸਟ ਹੈਗਾ ਆ, ਜਾਂ ਕੋਲੈਸਟ੍ਰੋਲ ਦਾ ਟੈਸਟ ਹੈਗਾ ਉਹ ਡਾਕਟਰਸ ਕਰਵਾ ਦਿੰਦੇ ਹੈ। ਇਲੈਕਟ੍ਰੋਕਾਰਡੀਓਗ੍ਰਾਮ ECG ਜਿਹੜੀ ਹੈ ਉਹ ਸਾਡੇ ਹਾਰਟ ਦੇ ਬਾਰੇ 'ਚ ਇਲੈਕਟ੍ਰੀਕਲ ਐਕਟੀਵਿਟੀ ਜਿਹੜੀ ਹੈਗੀ ਆ ਉਹਦੇ ਬਾਰੇ ਸਾਨੂੰ ਪਤਾ ਲੱਗ ਜਾਂਦਾ ਹੈ। ਈਕੋਕਾਰਡੀਓਗ੍ਰਾਮ ਜਿਹੜੀ ਸਾਡੇ ਦਿਲ ਦੀ ਧੜਕਣ ਹੈ, ਉਹਦੇ ਮਸਲਸ ਹੈ, ਕਿਸ ਤਰ੍ਹਾਂ ਵਰਕ ਕਰਦੇ ਹੈ ਉਹ, ਔਰ ਜਿਹੜੇ ਉਹਦੇ ਅੰਦਰ ਬਲੱਡ ਦਾ ਸਰਕੂਲੇਸ਼ਨ ਹੈ ਔਰ ਵੈਲਵਸ ਹੈ, ਉਹਨਾਂ ਬਾਰੇ ਸਾਰਿਆਂ ਬਾਰੇ ਸਾਨੂੰ ਇਹਨਾਂ ਟੈਸਟਾਂ ਤੋਂ ਪਤਾ ਲੱਗ ਜਾਂਦਾ ਹੈਗਾ ਆ। ਟ੍ਰੀਟਮੈਂਟ ਸਭ ਤੋਂ ਇੰਪੋਰਟੈਂਟ ਚੀਜ਼ ਜਿਹੜੀ ਅੱਜ ਦੇ ਵੈਬੀਨਾਰ ਦੀ ਹੈ ਉਹ ਲਾਈਫ ਸਟਾਈਲ ਤੇ ਡਾਇਟ ਹੈ। ਲਾਈਫ ਸਟਾਈਲ ਦਾ ਕੀ ਮਤਲਬ ਹੈ, ਲਾਈਫ ਸਟਾਈਲ ਦੇ ਵਿੱਚ ਈਟਿੰਗ ਜਿਹੜੀ ਹੈਗੀ ਆ ਉਹ ਹਾਰਟ ਹੈਲਦੀ ਡਾਇਟ ਸਾਨੂੰ ਲੈਣਾ ਚਾਹੀਦਾ ਹੈ। ਉਹਦੇ ਵਿੱਚ ਰਿਫਾਈਨਡ ਸਾਲਟ ਜਿਹੜਾ ਹੈ ਉਹ ਨਿਲ ਹੋਣਾ ਚਾਹੀਦਾ ਜਾਂ ਬਹੁਤ ਘੱਟ ਹੋਣਾ ਚਾਹੀਦਾ। ਸਿਰਫ ਬਲੈਕ ਸਾਲਟ ਜਿਹੜਾ ਹਿਮਾਲੀਅਨ ਸਾਲਟ ਹੈ ਉਹ ਅਸੀਂ ਇਸਤੇਮਾਲ ਕਰ ਸਕਦੇ ਹਾਂ। ਰੈਗੂਲਰ ਤੇ ਫਿਜ਼ੀਕਲ ਐਕਸਰਸਾਈਜ਼ ਜਿਹੜੀ ਹੈਗੀ ਆ ਉਹ ਬਹੁਤ ਹੀ ਇੰਪੋਰਟੈਂਟ ਹੈਗੀ ਆ, ਉਹਦੇ ਨਾਲ ਸਾਡਾ ਸਰਕੂਲੇਸ਼ਨ ਜਿਹੜਾ ਹੈਗਾ ਆ ਉਹ ਠੀਕ ਰਹਿੰਦਾ ਆ, ਔਰ ਜਿਹੜਾ ਵੇਟ ਹੈ ਸਾਡਾ ਉਹ ਮਤਲਬ ਨੋਰਮਲ ਹੋਵੇ ਤਾਂ ਬਹੁਤ ਅੱਛਾ ਹੈ, ਅਗਰ ਜ਼ਿਆਦਾ ਹੈ ਤਾਂ ਉਹਦੇ ਲਈ ਸਾਨੂੰ ਵੇਟ ਨੂੰ ਲੂਜ਼ ਕਰਨ ਦੇ ਲਈ ਉਪਰਾਲੇ ਕਰਨੇ ਚਾਹੀਦੇ ਹੈਗੇ ਆ, ਔਰ ਜਿਹੜਾ ਅਲਕੋਹਲ ਹੈ ਉਹਦਾ ਯੂਜ਼ ਜਿਹੜਾ ਹੈਗਾ ਆ ਉਹ ਘੱਟ ਤੋਂ ਘੱਟ ਕਰਨਾ ਚਾਹੀਦਾ ਹੈਗਾ ਆ, ਔਰ ਜਿੰਨਾ ਕਿ ਪ੍ਰਸਕ੍ਰਾਈਬਡ ਹੈਗਾ ਆ ਉਸ ਤੋਂ ਜ਼ਿਆਦਾ ਨਹੀਂ ਕਰਨਾ ਚਾਹੀਦਾ। ਪੋਟਾਸ਼ੀਅਮ ਰਿਚ ਫੂਡਸ ਜਿਹੜੇ ਹੈ, ਪਲਾਂਟ ਬੇਸਡ ਡਾਇਟ ਹੈ, ਜਿੰਨਾ ਵੀ ਪਲਾਂਟ ਬੇਸਡ ਡਾਇਟ ਵੈਜੀਟੇਬਲਸ ਹੈਗੀਆਂ, ਗ੍ਰੀਨ ਲੀਫੀ ਵੈਜੀਟੇਬਲਸ ਵਗੈਰਾ, ਉਹਨਾਂ ਦਾ ਇਸਤੇਮਾਲ ਜ਼ਿਆਦਾ ਕਰਨਾ ਚਾਹੀਦਾ ਹੈ। ਕੈਫੀਨ ਜਿਹੜੀ ਹੈ ਉਹ ਤੋਂ ਪਰਹੇਜ਼ ਕਰਨਾ ਚਾਹੀਦਾ, ਚਾਹ ਕੌਫੀ ਵਗੈਰਾ ਦੇ ਵਿੱਚੋਂ ਜ਼ਿਆਦਾ ਨਹੀਂ ਲੈਣੀ ਚਾਹੀਦੀ। ਸਟ੍ਰੈਸ ਜਿਹੜਾ ਹੈ ਉਹਨੂੰ ਮੈਨੇਜ ਕਰਨਾ ਚਾਹੀਦਾ ਹੈ, ਉਹਨੂੰ ਅਸੀਂ ਮੈਡੀਟੇਸ਼ਨ ਦੇ ਨਾਲ ਜਾਂ ਡੀਪ ਬਰੀਦਿੰਗ ਦੇ ਨਾਲ ਮੈਨੇਜ ਕਰ ਸਕਦੇ ਹਾਂ। ਡਾਰਕ ਚੋਕਲੇਟ ਜਿਹੜੇ ਹੈਗੇ ਆ, ਕਾਲੇ ਚੋਕਲੇਟ ਤੇ ਕੋਕੋਆ ਜਿਹੜਾ ਹੈ ਉਹ ਅਫੈਕਟ ਕਰਦਾ ਹੈ, ਉਹ ਇਹਦੇ ਵਿੱਚ ਹੈਲਪਫੁਲ ਹੁੰਦਾ ਹੈ। ਸਮੋਕਿੰਗ ਜਿਹੜੀ ਹੈ ਬਿਲਕੁਲ ਬੰਦ ਕਰ ਦੇਣੀ ਚਾਹੀਦੀ ਹੈ। ਜਿਹੜੀ ਐਡਿਡ ਸ਼ੂਗਰ ਤੇ ਰਿਫਾਈਨਡ ਕਾਰਬਸ ਹੈਗੇ ਆ ਉਹਨਾਂ ਨੂੰ 100% ਤਲਾਂਜ ਵੀ ਲੈਣੀ ਚਾਹੀਦੀ ਹੈਗੀ ਆ। ਬੈਰੀਜ਼ ਜਿਹੜੀ ਹੈਗੀਆਂ ਉਹ ਅਬੰਡੈਂਸ ਦੇ ਵਿੱਚ ਲੈਣੀਆਂ ਚਾਹੀਦੀਆਂ, ਐਂਟੀ ਆਕਸੀਡੈਂਟਸ ਹੁੰਦੇ ਹੈਗੇ ਆ, ਫਾਈਟੋ ਨਿਊਟ੍ਰੀਐਂਟਸ ਹੁੰਦੇ ਆ, ਫਰੂਟ ਸਾਰੇ ਹੀ ਅੱਛੇ ਹੈਗੇ ਆ, ਉਹ ਉਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਮੈਡੀਟੇਸ਼ਨ ਤੇ ਡੀਪ ਬਰੀਦਿੰਗ ਜਿਸ ਤਰ੍ਹਾਂ ਮੈਂ ਪਹਿਲਾਂ ਦੱਸ ਚੁੱਕਾ ਹਾਂ, ਲੀਫੀ ਗ੍ਰੀਨ ਵੈਜੀਟੇਬਲਸ ਜਿਹੜੀਆਂ ਦੇ ਵਿੱਚ ਮੈਗਨੀਸ਼ੀਅਮ ਦੀ ਮਾਤਰਾ ਕਾਫੀ ਹੁੰਦੀ ਹੈ ਉਹ ਲੈਣੀਆਂ ਚਾਹੀਦੀਆਂ ਹੈ। ਨੈਚੁਰਲ ਸਪਲੀਮੈਂਟਸ ਹੈ, ਗਾਰਲਿਕ, ਪੈਪਰੀਨ, ਵੇ ਪ੍ਰੋਟੀਨ, ਫਿਸ਼ ਆਇਲ ਵਗੈਰਾ, ਇਹ ਸਾਨੂੰ ਨੈਚੁਰਲ ਔਰ ਹੈਲਦੀ ਸਪਲੀਮੈਂਟਸ ਹੈਗੇ ਆ ਜਿਹਨਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈਗਾ ਆ। ਬਲੈਕ ਸਾਲਟ, ਹਿਮਾਲੀਅਨ ਸਾਲਟ ਯੂਜ਼ ਕਰ ਸਕਦੇ ਹਾਂ, ਦੇਸੀ ਘੀ ਯੂਜ਼ ਕਰ ਸਕਦੇ ਹਾਂ, ਲੱਸੀ, ਕਰਡ ਇਹ ਯੂਜ਼ ਕਰ ਸਕਦੇ ਹਾਂ, ਮਸਟਰਡ ਆਇਲ ਅਨਰਿਫਾਈਨਡ ਜਿਹੜਾ ਆ ਇੱਕ ਹਫ਼ਤੇ ਦੇ ਵਿੱਚ ਇੱਕ ਵਾਰੀ। ਜੇ ਹਫ਼ਤੇ 'ਚ ਇੱਕ ਵਾਰੀ ਕਿਉਂ ਕਰਨਾ ਆ ਕਿ ਇਹਦੇ ਵਿੱਚ ਇੱਕ ਇਰੂਸਿਕ ਐਸਿਡ ਨਾਂ ਦਾ ਐਸਿਡ ਹੁੰਦਾ, ਮਤਲਬ ਪੋਇਜ਼ਨ ਟਾਈਪ ਹੁੰਦਾ ਆ ਜਿਹੜਾ ਕਿ ਨੁਕਸਾਨ ਕਰਦਾ ਹੈਗਾ ਆ, ਪਰ ਹਫ਼ਤੇ 'ਚ ਇੱਕ ਵਾਰੀ ਲੈਣਾ ਜਿਹੜਾ ਹੈ ਉਹ ਸਾਡੀ ਬੋਡੀ ਉਹਨੂੰ ਟੋਲਰੇਟ ਕਰ ਲੈਂਦੀ ਹੈਗੀ ਆ। ਕੋਕੋਨਟ ਆਇਲ ਅਸੀਂ ਲੈ ਸਕਦੇ ਹਾਂ, ਅਨਰਿਫਾਈਨਡ ਔਰ ਅਨਰਿਫਾਈਨਡ ਸੈਸਮੀ ਆਇਲ ਜਿਹੜਾ ਤਿਲਾਂ ਦਾ ਤੇਲ ਹੈਗਾ ਉਹ ਅਸੀਂ ਇਸਤੇਮਾਲ ਕਰ ਸਕਦੇ ਹਾਂ। ਹਰਬਲ ਟੀ ਅਸੀਂ ਇਸਤੇਮਾਲ ਕਰ ਸਕਦੇ ਹਾਂ। ਇਹ ਬਣਾਉਣ ਦਾ ਤਰੀਕਾ ਇਹ ਹੈ ਕਿ ਇੱਕ ਗਲਾਸ ਫੁੱਲ ਆਫ ਵਾਟਰ ਲੈਣਾ ਆ, ਉਹਦੇ ਵਿੱਚ 10 ਪੱਤੀਆਂ ਜਿਹੜੀਆਂ ਹੈ ਤੁਲਸੀ ਦੀਆਂ ਪਾਉਣੀਆਂ ਹੈ, 2 ਪੀਸ ਕਾਰਡਮੋਮ ਜਿਹੜਾ ਇਲਾਇਚੀ ਦੇ 2 ਪੀਸ ਪਾ ਦੇਣੇ ਹੈਗੇ ਆ, 2 ਪੀਸ ਲੌਂਗਾਂ ਦੇ ਪਾ ਦੇਣੇ ਆ,
एक पीस गार्लिक जिहड़ा साडा लसण है ओहदा एक पीस पा देना हैगा आ, अद्धा टीस्पून जिहड़ी सौंफ हैगी आ ओह पा देना आ, एक पिंच एक चुटकी जिहड़ी है साडे सिनेमन दी पा देनी है, दो तीन पीसिस जिहड़े आ ब्लैक पेपर दे विच पा देने आ, तो ओहनू बॉयल करना 5 मिनट लई और इह जैगरी ते लेमन दे नाल थोड़ा नींबू निचोड़ के ओहदे विच पा के ओहनू लैणा आ। ते इह ओहदे विच तुसीं अगर तुहाडी टेस्ट दे विच टी लीव्स दी है ते तुसीं ओहदे विच चाह पत्ती भी पा सकदे हो जे तुसीं चाहुंदे आ। इस तरह की हर्बल टी जिहड़ी है ओह तुहाडे ब्लड प्रेशर लई और तुहाडी वैसे बॉडी लई बहुत लाभदायक है। लाइव वाटर जिहड़ा है ओह नॉर्मली लैणा चाहीदा है। लाइव एल्कलाइन वाटर किस तरह बना सकते हैं, 4-5 स्लाइस जिहड़े है ओह नींबू दे जिहड़े है ओह तुसीं तकरीबन एक पानी लै के बीज जाना आ और गर्मिया 24 घंटे बाद यह बदल देना आ, जो जिन्ना पानी तुसी कढ लिया उन्ना ही पानी दोबारा पा लेना आ। इस तरह जे सर्दियां है तो 48 घंटे बाद इन्हां नूं चेंज कर देना है। ये एक तरह का थोड़ा एल्कलाइन वाटर बन जाता है और इहदा इस्तेमाल अगर करोगे तो थोड़ा ब्लड प्रेशर और थोड़ी वैसे बॉडी के बहुत आराम और बहुत फायदा होएगा। जिहड़े अवॉयड करने फूड वो है नॉन वैजीटेरियन फूड जिहड़े इनकलूडिंग एग्स भी है, उन्हां नूं भी असी नहीं लेना। वीट जिहड़ी हैगी आ ओह बहुत ही इनफ्लेमेटरी हैगी आ। राइस, कैफीन, शूगर, मिल्क, रिफाइंड ऑयल्स, पैकेज एंड प्रोसैसड फूड्स, रिफाइंड साल्ट, रिफाइंड साल्ट जिहड़ा हैगा ये भी अवॉयड करना हैगा आ। इन्हां सारियां दी अगर असी अवॉयड करते हाँ तो असी काफ़ी ब्लड प्रैशर तो छुटकारा पा लैंदे हां। नॉर्मलाइज योर ब्लड प्रैशर किस तरह कर सकते हैगे हाँ, 85% जिहड़ी हाइपरटेंशन हैगी आ ओह साडे लाइफस्टाइल मॉडिफिकेशन दे नाल ही नॉर्मलाइज हो जाती है। ये बड़ा मतलब ध्यान देने वाली गल हैगी आ कि 85% 100 दे विचों 85 लोगों नूं दवाई की लोड़ नहीं पैंदी, तकरीबन अपने लाइफस्टाइल चेंज करन दे नाल ही इहनां दा ब्लड प्रैशर ठीक हो जाता। ड्रग्स जिहड़ियां हैगियां आ ये थोड़े ब्लड प्रैशर नूं चेंज नहीं करदियां, ना ही उहनूं मॉडिफाई करदियां आ ते ना ही उन्हों एड्रेस कर दिया एनी वे जिहड़ा अंडरलाइंग काज है, क्योंकि जिहड़ा काज है उत्थे दा उत्थे रहिंदा आ। एक सिम्टोमैटिक ट्रीटमेंट थानू मिल जाती है और थोड़ा जिहड़ा बीपी दी रीडिंग हैगी आ रीडिंग दे विच घटा आ जांदा आ, ते तुसी कहिंदे आ मेरा ब्लड प्रैशर नॉर्मल हो गया, पर जिस कारण करके जिस वजह करके ये ब्लड प्रैशर थोड़ा वधिया सी। एक चीज़ होर बड़ी जरूरी है कि ब्लड प्रैशर वधदा जदों है तो ये कोई मतलब अणहोनी गल नहीं होंदी, इहदे विच ये आ कि थोड़ी बॉडी नूं उस ब्लड प्रैशर की जरूरत है। थोड़ी बॉडी ने क्योंकि ब्लड प्रैशर का काम की है कि हर अंग नूं हर मसल नूं हर टिशू नूं हर सैल नूं ब्लड का सप्लाई करना, थोड़े ब्लड प्रैशर दे करके ही जिहड़ा थोड़ा ब्लड है वह हर एक ऑर्गन तक हर एक टिशू तक हर एक सैल तक पहुँचता है। अगर उहदे विच कोई नुक्स हैगा उत्थे तक ब्लड प्रैशर थोड़ा ब्लड नहीं पहुँचता उस टिशू तक, तो थोड़े हार्ट नूं थोड़े ब्लड प्रैशर नूं ज़्यादा करना पैंदा कुदरत नूं तां कि उत्थे तक पहुँच सके। पर अगर तुसीं उहनूं ऑलरेडी उहदी जरूरत है थानू उन्ने ब्लड प्रैशर की है पर तुसीं उहनूं आर्टिफिशली दवाइयां दे नाल घटा दिंदे हो ਤਾਂ ਇਸ ਕਰਕੇ ਉਹ ਉਹਦੇ ਵਿੱਚ ਤੁਹਾਨੂੰ ਨੁਕਸਾਨ ਹੋਣ ਦੇ ਖਤਰਾ ਜ਼ਿਆਦਾ ਹੈ ਇਨਸਟੈਡ ਆਫ ਕਿ ਉਹਦਾ ਫਾਇਦਾ ਹੋਏਗਾ। ਪਰ ਉਹਦਾ ਕਾਰਨ ਲੱਭਣਾ ਬਹੁਤ ਜ਼ਰੂਰੀ ਹੈ ਕਿ ਇਹ ਬਲੱਡ ਪ੍ਰੈਸ਼ਰ ਜ਼ਿਆਦਾ ਹੋਇਆ ਕਿਉਂ ਹੈ। ਜਿੰਨਾ ਚਿਰ ਅਸੀਂ ਉਹਦਾ ਕਾਰਨ ਨਹੀਂ ਲੱਭਦੇ ਉਨਾ ਚਿਰ ਸਿਮਟੋਮੈਟਿਕ ਟ੍ਰੀਟਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈ। ਜਿਹੜੇ ਵੀ ਅੱਧੇ ਤੋਂ ਜ਼ਿਆਦਾ ਜਿਹੜੇ ਮੈਡੀਕੇਸ਼ਨ ਲੈਂਦੇ ਹੈਗੇ ਆ ਉਹ ਆਪਣੀ ਬਲੱਡ ਪ੍ਰੈਸ਼ਰ ਨੂੰ
ਨੋਰਮਲਾਈਜ਼ ਨਹੀਂ ਕਰ ਸਕਦੇ। ਇਹ ਦੇਖਣ ਚ ਆਇਆ ਹੈਗਾ ਆ ਤੇ ਇਹ ਜਿਹੜਾ ਬਲੱਡ ਪ੍ਰੈਸ਼ਰ ਦਾ ਕਾਰਨ ਹੈਗਾ ਆ ਉਹ ਮੇਰਾ ਖਿਆਲ ਆ ਕੋਈ ਆਦਮੀ ਕੋਈ ਡਾਕਟਰ ਵੀ ਜ਼ਿਆਦਾ ਨਹੀਂ ਦੱਸਦੇ। ਇਹਦਾ ਕਾਰਨ ਜਿਹੜਾ ਹੈ ਹਾਈ ਇਨਸੁਲਿਨ ਹੈ, ਬਾਡੀ ਦੇ ਵਿੱਚ ਹਾਈ ਇਨਸੁਲਿਨ ਹੋ ਜਾਂਦੀ ਆ, ਉਹਦੇ ਨਾਲ ਹਾਈ ਬਲੱਡ ਪ੍ਰੈਸ਼ਰ ਹੋ ਜਾਂਦਾ ਆ। ਉਹਦੇ ਉਹਨੂੰ ਸਾਨੂੰ ਮਤਲਬ ਦੇਖਣਾ ਚਾਹੀਦਾ, ਉਹਦੇ ਲਈ ਮੈਸ ਲੈਣੇ ਚਾਹੀਦੇ ਆ ਕਿ ਸਾਡੀ ਜਿਹੜੀ ਹਾਈ ਇਨਸੁਲਿਨ ਹੈਗੀ ਆ ਉਹਨੂੰ ਅਸੀਂ ਕਿਸ ਤਰ੍ਹਾਂ ਘਟਾਉਣਾ ਆ। ਕਿਉਂਕਿ ਜਦੋਂ ਅਸੀਂ ਸ਼ੂਗਰ ਮੈਸ ਕਰਦੇ ਹਾਂ ਸ਼ੂਗਰ ਤਾਂ ਸਾਡੀ ਨੋਰਮਲ ਆ, ਪਰ ਇਹ ਜ਼ਰੂਰੀ ਨਹੀਂ ਹੈ ਕਿ ਸਾਡੀ ਜੇ ਸ਼ੂਗਰ ਨੋਰਮਲ ਹੈ ਤਾਂ ਸਾਡੀ ਇਨਸੁਲਿਨ ਵੀ ਨੋਰਮਲ ਆ। ਕਿਉਂਕਿ ਜਿਹੜੀ ਸ਼ੂਗਰ ਜ਼ਿਆਦਾ ਹੋਣੀ ਆ ਉਹ 10-12 ਸਾਲ ਲੈ ਲੈਂਦੀ ਆ, ਉਹਨਾਂ ਚਿਰ ਸਾਡੀ ਇਨਸੁਲਿਨ ਵੱਧਦੀ ਰਹਿੰਦੀ ਆ। 10-12 ਸਾਲ ਸਾਡੀ ਬਾਡੀ ਜਿਹੜੀ ਹੈਗੀ ਆ ਉਹ ਇਹ ਕੋਸ਼ਿਸ਼ ਕਰਦੀ ਰਹਿੰਦੀ ਆ ਕਿ ਅਸੀਂ ਇਹ ਜਿਹੜੀ ਜ਼ਿਆਦਾ ਸ਼ੂਗਰ ਹੋ ਰਹੀ ਆ ਉਹਨੂੰ ਘਟਾਉਣ ਦੀ ਕੋਸ਼ਿਸ਼ ਕਰਦੇ ਰਹਿੰਦਾ ਸਾਡਾ ਪੈਂਕਰੀਆ, ਤੇ ਸਾਡੀ ਇਨਸੁਲਿਨ ਦੀ ਮਾਤਰਾ ਜਿਹੜੀ ਆ ਉਹ ਵੱਧਦੀ ਰਹਿੰਦੀ ਹੈਗੀ ਆ ਬਾਡੀ ਦੇ ਵਿੱਚ। 10-12 ਸਾਲ ਜ਼ਿਆਦਾ ਇਹ ਪ੍ਰੋਬਲਮ ਹੁੰਦੀ ਆ, ਪਰ ਅਸੀਂ ਉਹਦਾ ਖਿਆਲ ਨਹੀਂ ਕਰਦੇ। ਜਦੋਂ ਅਸੀਂ ਸ਼ੂਗਰ ਟੈਸਟ ਕਰਾਉਂਦੇ ਹਾਂ ਮੈਂ ਕਹਿੰਦੇ ਮੇਰੀ ਤਾਂ 90 ਹੈ ਜੀ, ਮੇਰੀ ਤਾਂ 99 ਹੈ ਜੀ, ਮੇਰੀ 100 ਤੋਂ ਥੱਲੇ ਹੈ, ਮੈਂ ਤਾਂ ਠੀਕ ਹੈਗਾ ਆ, ਪਰ ਤੁਹਾਡੀ ਜਿਹੜੀ ਇਨਸੁਲਿਨ ਹੈਗੀ ਆ ਉਹ 10-12 ਸਾਲ ਵੱਧਦੀ ਰਹਿੰਦੀ ਹੈਗੀ ਆ। ਔਰ ਉਸ 10-12 ਸਾਲ ਦੇ ਵਿੱਚ ਜਿਹਦੇ ਵਿੱਚ ਇਨਸੁਲਿਨ ਤੁਹਾਡੀ ਵੱਧਦੀ ਰਹਿੰਦੀ ਆ ਉਹਦੇ ਵਿੱਚ ਸਭ ਤੋਂ ਵੱਡਾ ਜਿਹੜਾ ਅਸੈਂਸ਼ਲ ਹਾਈਪਰਟੈਂਸ਼ਨ ਦਾ ਕਾਰਨ ਹੈ ਉਹ ਤੁਹਾਡੀ ਇਨਸੁਲਿਨ ਦੀ ਬਹੁਤਾਤ ਹੈਗੀ ਆ, ਉਹਨੂੰ ਟ੍ਰੀਟ ਕਰਨਾ ਔਰ ਉਹਦੇ ਲਈ ਮੈਸ ਲੈਣੇ ਬਹੁਤ ਜ਼ਰੂਰੀ ਹੈਗੇ ਆ। ਉਹ ਕਿਸ ਤਰ੍ਹਾਂ ਕਰ ਸਕਦੇ ਹਾਂ ਅਸੀਂ? ਸ਼ੂਗਰ ਤੇ ਗ੍ਰੇਨਸ ਜਿਹੜੇ ਹੈਗੇ ਆ ਉਹ ਸਾਨੂੰ ਬਿਲਕੁਲ ਬੰਦ ਕਰਨੇ ਚਾਹੀਦੇ ਆ, ਤੇ ਐਕਸਰਸਾਈਜ਼ ਜਿਹੜੀ ਹੈਗੀ ਆ ਉਹ ਰੈਗੂਲਰ ਕਰਨੀ ਚਾਹੀਦੀ ਹੈਗੀ ਆ, ਤੇ ਤਾਂ ਕਿ ਅਸੀਂ ਆਪਣੀ ਇਨਸੁਲਿਨ ਨੂੰ, ਕਿਉਂਕਿ ਜਿਹੜਾ ਮੈਟਾਬੋਲਿਕ ਸਿੰਡਰੋਮ ਹੈਗਾ ਆ ਉਹ ਤਕਰੀਬਨ ਜਿੰਨੇ ਵੀ ਓਬੀਸ ਪੇਸ਼ੈਂਟ ਹੈਗੇ ਆ ਉਹਨਾਂ ਦੇ ਵਿੱਚ ਹੈ, ਔਰ ਬਲੱਡ ਪ੍ਰੈਸ਼ਰ ਜਿਹੜਾ ਹੈ ਉਹਦਾ ਇੱਕ ਮਤਲਬ ਫੈਕਟਰ ਹੈਗਾ ਆ ਜਿਹੜਾ ਕਿ ਮੈਟਾਬੋਲਿਕ ਸਿੰਡਰੋਮ ਦੇ ਵਿੱਚ ਆਉਂਦਾ ਹੈਗਾ ਆ। ਸੋ ਇਸ ਕਰਕੇ ਇਨਸੁਲਿਨ ਦਾ ਜਿਹੜਾ ਹੈਗਾ ਮੈਂ ਇਹਦੇ ਉੱਤੇ ਜ਼ਿਆਦਾ ਜ਼ੋਰ ਦੇ ਰਿਹਾ ਹਾਂ ਕਿ ਇਨਸੁਲਿਨ ਦਾ ਜਿਹੜਾ ਬਾਤ ਹੈਗੀ ਆ ਹਾਈਪਰ ਇਨਸੁਲਿਨੀਮੀਆ ਹੈ ਉਹਦੇ ਲਈ ਸਾਨੂੰ ਬਹੁਤ ਹੀ ਕੋਸ਼ਿਸ਼ ਕਰਕੇ ਕੰਟਰੋਲ ਕਰਨੀ ਚਾਹੀਦੀ ਹੈਗੀ ਆ। ਔਰ ਫਿਰ ਸਾਡਾ ਜਿਹੜਾ ਵਿਟਾਮਿਨ ਡੀ ਲੈਵਲ ਹੈਗਾ ਆ ਬਹੁਤਿਆਂ ਦਾ, ਸਾਡਾ ਜਿਹੜਾ ਈਵਨ ਇੰਡੀਆ ਦੇ ਵਿੱਚ ਇੰਨਾ ਸੂਰਜ ਦੀ ਬਹੁਤਾਤ ਹੈਗੀ ਆ, ਧੁੱਪ ਦੀ ਬਹੁਤਾਤ ਹੈ, ਪਰ ਅਸੀਂ ਆਪਣਾ ਵਿਟਾਮਿਨ ਡੀ ਜਿਹੜਾ ਆ ਉਹ ਨੋਰਮਲਾਈਜ਼ ਨਹੀਂ ਕਰਦੇ, ਕਿਉਂਕਿ ਸਾਡੇ ਸਾਰੇ ਮਤਲਬ ਧੁੱਪ ਦੇ ਵਿੱਚ ਜਾਣ ਦਾ ਔਰ ਧੁੱਪ ਲੈਣ ਦਾ ਤਾਂ ਸਾਡੇ ਕੋਲ ਟਾਈਮ ਹੀ ਨਹੀਂ ਹੈ, ਔਰ ਸਾਡੇ ਅਸੀਂ ਹਮੇਸ਼ਾ ਇਨਡੋਰ ਦੇ ਵਿੱਚ ਜ਼ਿਆਦਾ ਕੰਮ ਕਰਦੇ ਹੈਗੇ ਹਾਂ, ਔਰ ਬਾਹਰ ਵੀ ਅਗਰ ਜਾਂਦੇ ਹਾਂ ਤੇ ਕਾਰਾਂ ਦੇ ਵਿੱਚ ਵੀ ਸਾਡੇ ਸ਼ੀਸ਼ੇ ਉੱਪਰ ਹੁੰਦੇ ਆ, ਔਰ ਉਹਦੇ ਵਿੱਚ ਸਾਡਾ ਜਿਹੜਾ ਵਿਟਾਮਿਨ ਡੀ ਲੈਵਲ ਹੈਗਾ ਆ ਮੇਰਾ ਖਿਆਲ ਜਿੰਨਿਆਂ ਦਾ ਵੀ ਅਸੀਂ ਚੈੱਕ ਕਰਾਇਆ ਆ ਕਿਸੇ ਦਾ ਵੀ ਨੋਰਮਲ ਜਿਹੜਾ ਹੈਗਾ ਆ ਉਹ ਨਹੀਂ ਪਾਉਂਦਾ। ਤਕਰੀਬਨ 50-70 ਨੈਨੋਗ੍ਰਾਮ ਜਿਹੜਾ ਹੈ ਉਹ ਅਸੀਂ ਚਾਹੁੰਦੇ ਹਾਂ ਕਿ ਇਸ ਤੋਂ ਉੱਪਰ ਹੋਵੇ। ਉਹਦੇ ਨਾਲ ਨੋਟ ਓਨਲੀ ਬਲੱਡ ਪ੍ਰੈਸ਼ਰ, ਉਹਦੇ ਨਾਲ ਜਿੰਨੀਆਂ ਵੀ ਕਰੋਨਿਕ ਬਿਮਾਰੀਆਂ, ਜਿੰਨੀਆਂ ਵੀ ਇਨਫਲੇਮੇਟਰੀ ਬਿਮਾਰੀਆਂ ਹੈਗੀਆਂ, ਕੈਂਸਰ ਹੈਗਾ ਆ, ਉਹ ਸਾਰੀਆਂ ਹੀ ਵਿਟਾਮਿਨ ਡੀ ਦੇ ਲੈਵਲ ਜੇ 50 ਤੋਂ ਉੱਪਰ ਹੈਗਾ, 70 ਤੋਂ ਉੱਪਰ ਹੈਗਾ ਆ, ਤੇ ਉਹ ਸਾਰੀਆਂ ਹੀ ਬਿਮਾਰੀਆਂ ਦਾ ਇਹ ਮਤਲਬ ਰਾਖਾ ਹੈਗਾ ਆ। ਸੋ ਇਸ ਕਰਕੇ ਹੁਣ COVID-19 ਦੇ ਵਿੱਚ ਵੀ ਵਿਟਾਮਿਨ ਡੀ ਨੇ ਬਹੁਤ ਹੈਲਪ ਕੀਤੀ ਹੈਗੀ ਆ, ਔਰ ਜਿਹਨਾਂ ਦਾ ਵਿਟਾਮਿਨ ਡੀ ਜ਼ਿਆਦਾ ਸੀ ਉਹਨਾਂ ਨੂੰ ਕੋਵਿਡ ਨੇ ਕੁਛ ਨਹੀਂ ਕੀਤਾ। ਸੋ ਇਸ ਕਰਕੇ ਵਿਟਾਮਿਨ ਡੀ ਨੂੰ ਨੋਰਮਲਾਈਜ਼ ਕਰਨਾ ਬਹੁਤ ਜ਼ਰੂਰੀ ਹੈ। ਫਿਰ ਓਮੇਗਾ 6 ਤੇ ਓਮੇਗਾ 3 ਜਿਹੜਾ ਹੈਗਾ ਆ ਉਹਦੇ ਲੈਵਲ ਜਿਹੜੇ ਹੈ ਰੇਸ਼ੋ ਹੈਗੀ ਆ ਉਹ ਵੀ 1:1 ਇਜ਼ ਆਈਡੀਅਲ, ਇਹ ਹੋਣੀ ਚਾਹੀਦੀ ਆ। ਪਰ ਸਾਡੇ ਵਿੱਚ ਕੀ ਹੈ, ਅਸੀਂ ਓਮੇਗਾ 6 ਦੀ ਬਹੁਤਾਤ ਹੈ ਕਿਉਂਕਿ ਸਾਡੇ ਵਿੱਚ ਮੋਨੋ ਅਨਸੈਚੂਰੇਟਡ ਤੇ ਪੋਲੀ ਅਨਸੈਚੂਰੇਟਡ ਜਿਹੜੀਆਂ ਹੈਗੀਆਂ ਆ ਉਹ ਬਹੁਤ ਜ਼ਿਆਦਾ ਅਸੀਂ ਫੈਟੀ ਐਸਿਡ ਲੈਂਦੇ ਹਾਂ, ਤੇ ਓਮੇਗਾ 3 ਵਾਲੇ ਜਿਹੜੇ ਫੈਟੀ ਐਸਿਡ ਹੈਗੇ ਆ ਉਹਨਾਂ ਨੂੰ ਅਸੀਂ ਬਹੁਤ ਘੱਟ ਇਸਤੇਮਾਲ ਕਰਦੇ ਹੈਗੇ ਹਾਂ। ਇਹਦੀ ਜਿਹੜੀ ਰੇਸ਼ੋ ਹੈਗੀ ਆ ਉਹ ਤਕਰੀਬਨ 6:3 ਦੀ 50-50:1 ਹੈਗੀ ਆ, ਜਿਹੜੀ ਕਿ ਸਾਡੇ ਇਨਫਲੇਮੇਟਰੀ ਹੈਗੀ ਆ ਔਰ ਸਾਡੀਆਂ ਜਿਹੜੀਆਂ ਨਾੜਾਂ ਹੈਗੀਆਂ ਉਹਨਾਂ ਵਿੱਚ ਇਨਫਲੇਮੇਸ਼ਨ ਜਿਹੜੀ ਹੈਗੀ ਆ ਉਹ ਕਾਸ ਕਰਦੀ ਆ, ਤੇ ਬਲੱਡ ਪ੍ਰੈਸ਼ਰ ਜਿਹੜਾ ਆ ਉਹ ਵੱਧ ਜਾਂਦਾ ਹੈਗਾ ਆ। ਫਿਰ ਜਿਹੜੀ ਫਾਸਟਿੰਗ ਇਨਸੁਲਿਨ ਲੈਵਲ ਜਿਹੜੇ ਆ ਉਹ ਸਾਡੇ 2 ਜਾਂ 3 ਹੋਣੇ ਚਾਹੀਦੇ ਆ, ਅਗਰ ਇਹ 5 ਜਾਂ 10 ਤੋਂ ਜ਼ਿਆਦਾ ਹੈਗੇ ਆ ਤਾਂ ਇਹ ਸਾਡੇ BP ਨੂੰ ਬਲੱਡ ਪ੍ਰੈਸ਼ਰ ਨੂੰ ਜ਼ਿਆਦਾ ਕਰ ਦਿੰਦੇ ਹੈਗੇ ਆ, ਔਰ ਨੋਟ ਓਨਲੀ ਬਲੱਡ ਪ੍ਰੈਸ਼ਰ ਜ਼ਿਆਦਾ ਕਰਦੇ ਆ ਇਹ ਸਾਡੇ ਕਾਰਡੀਓਵੈਸਕੁਲਰ ਸਿਸਟਮ ਲਈ ਵੀ ਇੱਕ ਰਿਸਕ ਫੈਕਟਰ ਹੈਗਾ ਆ। ਇਹਨੂੰ ਅਸੀਂ ਕਿੱਦਾਂ ਕੰਟਰੋਲ ਕਰ ਸਕਦੇ ਹਾਂ? ਫਾਸਟਿੰਗ, ਫਾਸਟਿੰਗ ਦਾ ਮਤਲਬ ਇਹ ਆ ਕਿ ਵਰਤ ਰੱਖਣਾ,
ਵਰਤ ਰੱਖਣ ਦਾ ਬਹੁਤ ਹੀ ਫਾਇਦੇ ਆ ਸਾਡੇ ਜਿਹੜੇ ਏਂਸ਼ੀਅੰਟ ਸਕ੍ਰਿਪਚਰਸ ਹੈਗੇ ਆ ਜਿਹੜੇ ਸਾਡੇ ਪੁਰਾਣੇ ਗ੍ਰੰਥ ਹੈਗੇ ਆ ਉਹਨਾਂ ਵਿੱਚ ਵੀ ਇਹਦੀ ਮਹੱਤਤਾ ਜਿਹੜੀ ਹੈਗੀ ਆ ਬਹੁਤ ਦਿੱਤੀ ਗਈ ਹੈਗੀ ਆ ਔਰ ਲੋਕ ਪਹਿਲਾਂ ਤਾਂ ਕਾਫੀ ਵਰਤ ਰੱਖਦੇ ਸੀ ਪਰ ਅੱਜ ਕੱਲ੍ਹ ਮੇਰਾ ਖਿਆਲ ਅਸੀਂ ਭੁੱਲ ਗਏ ਹਾਂ ਵਰਤ ਰੱਖਣਾ ਤੋ ਵਰਤ ਜਿਹੜਾ ਹੈਗਾ ਆ ਉਹਦੇ ਨਾਲ ਸਾਡੀ ਇਨਸੁਲਿਨ ਲੈਵਲ ਜਿਹੜਾ ਹੈਗਾ ਆ ਉਹ ਬਹੁਤ ਜ਼ਿਆਦਾ ਕੰਟਰੋਲ ਹੋ ਜਾਂਦਾ ਆ ਉਹ ਕਿਸ ਤਰ੍ਹਾਂ ਹੈ ਸ਼ਡਿਊਲਡ ਈਟਿੰਗ ਹੈਗੀ ਆ ਇੰਟਰਮੀਡੀਏਟ ਫਾਸਟਿੰਗ ਹੈਗੀ ਆ ਤਾਂ ਜੇ ਸਟੋਪ ਅਗਰ ਸਟੋਪ ਕਰ ਦਈਏ ਤੇ ਇਹਦੇ ਨਾਲ ਵੀ ਅਸੀਂ ਫਾਸਟਿੰਗ ਦੇ ਫਾਇਦੇ ਲੈ ਸਕਦੇ ਹੈਗੇ ਆ ਜਿਹੜੇ ਬੈਨੀਫਿਟ ਹੈਗੇ ਆ ਉਹ ਕਿਸ ਤਰ੍ਹਾਂ ਦੇ ਹੈਗੇ ਆ ਜੇ ਇਨਸੁਲਿਨ ਨੂੰ ਸੈਂਸਿਟਿਵਿਟੀ ਨੂੰ ਨੋਰਮਲਾਈਜ਼ ਕਰ ਦਿੰਦਾ ਹੈ ਫਾਸਟ ਜਿਹੜਾ ਹੈਗਾ ਆ ਇਹ ਜਿਹੜੇ ਗ੍ਰੈਲਿਨ ਲੈਵਲ ਹੈ ਜਿਹੜਾ ਸਾਡਾ ਹੰਗਰ ਦੇ ਮਤਲਬ ਭੁੱਖ ਦਾ ਲੈਵਲ ਹੈਗਾ ਆ ਉਹਨੂੰ ਵੀ ਨੋਰਮਲਾਈਜ਼ ਕਰ ਦਿੰਦਾ ਹੈ ਜਿਹੜਾ ਹਿਊਮਨ ਗਰੋਥ ਫੈਕਟਰ ਹੈਗਾ ਹਾਰਮੋਨ ਹੈਗਾ ਆ ਉਹਨੂੰ ਇਹ ਪ੍ਰਮੋਟ ਕਰਦਾ ਹੈਗਾ ਆ ਫਿਰ ਫਿਟਨੈਸ ਜਿਹੜੀ ਹੈਲਥ ਦੀ ਹੈ ਉਹ ਫਾਸਟਿੰਗ ਦੇ ਨਾਲ ਜ਼ਿਆਦਾ ਹੁੰਦੀ ਹੈ ਟ੍ਰਾਈਗਲਿਸਰਾਈਡ ਜਿਹੜੇ ਹੈਗੇ ਆ ਜਿਹੜੇ ਕਿ ਮਤਲਬ ਫੈਟੀ ਐਸਿਡ ਹੁੰਦੇ ਹੈਗੇ ਆ ਉਹ ਵੀ ਇਹਦੇ ਨਾਲ ਲੋਅਰ ਹੋ ਜਾਂਦੇ ਹੈਗੇ ਆ ਤੇ ਇਨਫਲੇਮੇਸ਼ਨ ਜਿਹੜੀ ਬਾਡੀ ਦੇ ਵਿੱਚ ਸੋਜਨ ਆ ਜਾਂਦੀ ਆ ਉਹਨੂੰ ਵੀ ਇਹ ਕੰਟਰੋਲ ਕਰਦਾ ਹੈ ਤੇ ਜਿਹੜੇ ਫ੍ਰੀ ਰੈਡੀਕਲ ਡੈਮੇਜ ਹੈਗੇ ਆ ਆਕਸੀਜਨ ਦੇ ਉਹ ਵੀ ਘੱਟ ਜਾਂਦੇ ਹੈਗੇ ਆ ਜਿਹੜੇ ਇਹਦੇ ਨਾਲ ਐਨੀਮਲਸ ਦੇ ਵਿੱਚ ਦੇਖਿਆ ਹੈ ਕਿ ਉਹਨਾਂ ਦੀ ਜਿਹੜੀ ਲੋਂਜੇਵਿਟੀ ਹੈ ਉਹਨਾਂ ਦੀ ਲਾਈਫ ਹੈ ਉਹ ਵੱਧ ਜਾਂਦੀ ਹੈ ਫਾਸਟਿੰਗ ਦੇ ਨਾਲ ਤੇ ਜਿਹੜੀ ਐਕਸਰਸਾਈਜ਼ ਡਿਊਰਿੰਗ ਫਾਸਟਿੰਗ ਹੈਗੀ ਆ ਉਹਦੇ ਨਾਲ ਬਹੁਤ ਹੀ ਬੈਨੀਫਿਸ਼ੀਅਲ ਚੇਂਜਿਸ ਜਿਹੜੀਆਂ ਹੈਗੀਆਂ ਆ ਬਾਡੀ ਦੇ ਵਿੱਚ ਹੁੰਦੀਆਂ ਹੈਗੀਆਂ ਆ ਇਨਸੁਲਿਨ ਸਾਡੀ ਕਿਸ ਤਰ੍ਹਾਂ ਐਕਟ ਕਰਦੀ ਹੈਗੀ ਆ ਇਨਸੁਲਿਨ ਦਾ ਐਕਸ਼ਨ ਹੈਗਾ ਇਨਸੁਲਿਨ ਰੈਜ਼ਿਸਟੈਂਸ ਦੇ ਨਾਲ ਇਨਸੁਲਿਨ ਰੈਜ਼ਿਸਟੈਂਸ ਕੀ ਹੈਗੀ ਆ ਜਿਸ ਤਰ੍ਹਾਂ ਮੈਂ ਦੱਸਿਆ ਹੈ ਕਿ ਜਿਹੜੀ ਸਾਡੀ ਅਸੈਂਸ਼ਲ ਹਾਈਪਰਟੈਂਸ਼ਨ ਹੈਗੀ ਆ ਉਹ ਇਨਸੁਲਿਨ ਦੇ ਕਰਕੇ ਹੁੰਦੀ ਹੈਗੀ ਆ ਔਰ ਇਹ ਇਨਸੁਲਿਨ ਰੈਜ਼ਿਸਟੈਂਸ ਕੀ ਹੈ ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਹਾਂ ਕਿ ਜਿਸ ਤਰ੍ਹਾਂ ਕਿ ਇੱਕ ਆਦਮੀ ਜਦੋਂ ਉਸਨੂੰ ਪਹਿਲਾਂ ਉਹ ਇੱਕ ਐਲਕੋਹਲ ਦਾ ਡਰਿੰਕ ਲੈਂਦਾ ਆ ਤਾਂ ਉਹਨੂੰ ਬਹੁਤ ਨਸ਼ਾ ਚੜ੍ਹ ਜਾਂਦਾ ਹੈ ਜਦੋਂ ਉਹ ਹੌਲੀ ਹੌਲੀ ਇੱਕ ਡਰਿੰਕ ਲੈ ਕੇ ਫਿਰ ਉਹ ਦੋ ਦੇ ਉੱਤੇ ਆ ਜਾਂਦਾ ਹੈ ਤੇ ਫਿਰ ਉਹਨਾਂ ਹੀ ਨਸ਼ਾ ਉਹਨੂੰ ਦੋ ਡਰਿੰਕ ਨਾਲ ਹੁੰਦਾ ਹੈ ਤੇ ਹੌਲੀ ਹੌਲੀ ਜਦੋਂ ਜੇ ਉਹ ਰੈਗੂਲਰਲੀ ਉਹ ਡਰਿੰਕ ਲਈ ਜਾਂਦਾ ਹੈ ਤਾਂ ਇੱਕ ਦਿਨ ਐਸਾ ਆ ਜਾਂਦਾ ਆ ਕਿ ਉਹ ਬੋਟਲ ਤੱਕ ਡਰਿੰਕ ਲੈ ਲੈਂਦਾ ਆ ਪਰ ਉਹਨੂੰ ਉਹਦਾ ਕੋਈ ਅਸਰ ਨਹੀਂ ਹੁੰਦਾ ਇਹਦਾ ਮਤਲਬ ਕੀ ਆ ਇਹਦਾ ਮਤਲਬ ਇਹ ਆ ਕਿ ਉਸ ਦੀ ਡਰਿੰਕ ਦਾ ਜਿਹੜਾ ਅਸਰ ਹੈ ਉਹ ਰੈਜ਼ਿਸਟੈਂਸ ਹੋ ਗਈ ਹੈ ਉਹਦੀ ਬਾਡੀ ਨੇ ਉਸ ਡਰਿੰਕ ਨੂੰ ਰੈਜ਼ਿਸਟ ਕਰਨਾ ਸ਼ੁਰੂ ਕਰ ਦਿੱਤਾ ਉਹ ਅਸਰ ਜਿਹੜਾ ਹੈ ਉਹਦੀ ਬਾਡੀ ਦੇ ਉੱਤੇ ਹੁਣ ਨਹੀਂ ਹੋ ਰਿਹਾ ਇਸੇ ਤਰੀਕੇ ਨਾਲ ਜਦੋਂ ਅਸੀਂ ਆਪਣੇ ਕਾਰਬੋਹਾਈਡਰੇਟਸ ਜ਼ਿਆਦਾ ਇਸਤੇਮਾਲ ਕਰਦੇ ਹੈਗੇ ਹਾਂ ਤੇ ਸ਼ੂਗਰ ਅਸੀਂ ਜ਼ਿਆਦਾ ਇਸਤੇਮਾਲ ਕਰਦੇ ਹਾਂ ਤੇ ਸਾਡੀ ਬਾਡੀ ਜਿਹੜੀ ਹੈਗੀ ਆ ਉਹ ਇਨਸੁਲਿਨ ਨੂੰ ਜ਼ਿਆਦਾ ਪ੍ਰੋਡਿਊਸ ਕਰਦੀ ਹੈ ਉਹਨੂੰ ਕੰਟਰੋਲ ਕਰਨ ਦੇ ਲਈ ਸ਼ੂਗਰ ਕੰਟਰੋਲ ਕਰਨ ਦੇ ਲਈ ਇਨਸੁਲਿਨ ਜ਼ਿਆਦਾ ਜਿੱਦਾਂ ਜਿੱਦਾਂ ਇਨਸੁਲਿਨ ਜ਼ਿਆਦਾ ਸਾਡੀ ਬਾਡੀ ਦੇ ਵਿੱਚ ਸਰਕੂਲੇਟ ਕਰਦੀ ਆ ਸਾਡੀ ਬਾਡੀ ਜਿਹੜੀ ਹੈ ਉਹ ਉਹਨੂੰ ਇੱਕ ਤਰ੍ਹਾਂ ਦੀ ਇਹ ਇੱਕ ਸੇਫਟੀ ਮਕੈਨਿਜ਼ਮ ਹੈਗੀ ਆ ਕਿ ਉਹਦੇ 'ਤੇ ਅਸਰ ਉਹਦਾ ਹੋਣਾ ਘੱਟ ਹੋ ਜਾਂਦਾ ਹੈ ਸਾਡੇ ਸੈੱਲ ਜਿਹੜੇ ਹੈਗੇ ਆ ਉਹ ਉਹਦਾ ਅਸਰ ਜਿਹੜਾ ਆ ਘੱਟ ਜਾਂਦਾ ਹੈ ਉਹਨੂੰ ਅਸੀਂ ਇਨਸੁਲਿਨ ਰੈਜ਼ਿਸਟੈਂਸ ਕਹਿੰਦੇ ਹਾਂ ਜਿਸ ਤਰ੍ਹਾਂ ਡਰਿੰਕ ਦਾ ਅਲਕੋਹਲ ਦਾ ਅਸਰ ਹੌਲੀ ਹੌਲੀ ਸਾਡੇ ਸੈੱਲਾਂ ਦੇ ਉੱਤੇ ਘੱਟ ਜਾਂਦਾ ਹੈ ਕੋਈ ਵੀ ਚੀਜ਼ ਹੈ ਜਿਹੜੀ ਚੀਜ਼ ਅਸੀਂ ਬਹੁਤਾਤ ਦੇ ਵਿੱਚ ਕਰਦੇ ਹਾਂ ਉਹ ਹੌਲੀ ਹੌਲੀ ਸਾਡੀ ਬਾਡੀ ਜਿਹੜੀ ਉਹਨੂੰ ਅਡੈਪਟ ਕਰ ਲੈਂਦੀ ਆ ਔਰ ਉਹਦਾ ਅਸਰ ਜਿਹੜਾ ਆ ਉਹ ਘੱਟ ਜਾਂਦਾ ਹੈ ਇਸੇ ਤਰੀਕੇ ਦੇ ਨਾਲ ਇਹ ਜਿਹੜੀ ਇਨਸੁਲਿਨ ਹੈ ਇਹਦਾ ਅਸਰ ਵੀ ਸਾਡੀ ਬਾਡੀ ਦੇ ਸੈੱਲਾਂ ਉੱਤੇ ਹੌਲੀ ਹੌਲੀ ਘੱਟ ਜਾਂਦਾ ਆ ਔਰ ਓਨੀ ਇਨਸੁਲਿਨ ਜਿਹੜੀ ਹੈਗੀ ਆ ਉਹ ਕੰਮ ਨਹੀਂ ਕਰਦੀ ਜਿੰਨੀ ਕਿ ਉਹ ਪਹਿਲਾਂ ਕਰਦੀ ਸੀ ਇਸ ਦਾ ਕਾਰਨ ਇਹ ਹੋ ਜਾਂਦਾ ਕਿ ਇਹਦੇ ਨਾਲ ਫਿਰ ਇਨਸੁਲਿਨ ਹੋਰ ਵੱਧ ਜਾਂਦੀ ਆ ਬਾਡੀ ਹੋਰ ਉਹਨਾਂ ਐਕਸ਼ਨ ਕਰਨ ਦੇ ਲਈ ਉਹਨੂੰ ਹੋਰ ਇਨਸੁਲਿਨ ਬਣਾਉਣੀ ਪੈਂਦੀ ਆ ਔਰ ਜਿੱਦਾਂ ਜਿੱਦਾਂ ਇਨਸੁਲਿਨ ਜ਼ਿਆਦਾ ਵੱਧਦੀ ਆ ਉਹਦੇ ਨਾਲ ਕਈ ਜਿਹੜੀਆਂ ਡਿਜ਼ੀਜ਼ ਹੈਗੀਆਂ ਕਰੋਨਿਕ ਡਿਜ਼ੀਜ਼ ਸਾਡੀ ਉਮਰ ਦੇ ਮੁਤਾਬਕ ਉਹ ਜ਼ਿਆਦਾ ਹੋ ਜਾਂਦੀਆਂ ਆ ਅਤੇ ਉਹ ਇਨਫਲੇਮੇਸ਼ਨ ਜਿਹੜੀ ਹੈ ਉਹਦੇ ਨਾਲ ਵੱਧਦੀ ਆ ਔਰ ਉਹਦੇ ਨਾਲ ਹੀ ਬਲੱਡ ਪ੍ਰੈਸ਼ਰ ਜਿਹੜਾ ਹੈ ਉਹ ਵੱਧ ਜਾਂਦਾ ਹੈਗਾ ਇਹਦੇ ਲਈ ਇੱਕ ਬਹੁਤ ਹੀ ਸੌਖਾ ਤਰੀਕਾ ਮੈਂ ਤੁਹਾਨੂੰ ਦੱਸਦਾ ਹਾਂ ਗਰਾਊਂਡਿੰਗ ਦਾ ਗਰਾਊਂਡਿੰਗ ਅਰਥਿੰਗ ਅਰਥਿੰਗ ਦਾ ਮਤਲਬ ਹੈਗਾ ਆ ਕਿ ਤੁਸੀਂ ਆਪਣੀ ਬਾਡੀ ਨੂੰ ਅਰਥ ਕਰ ਦੇਣਾ ਅਰਥ ਕਰ ਦੇਣਾ ਕਿਸ ਤਰ੍ਹਾਂ ਕਿ ਨੰਗੇ ਪੈਰ ਜ਼ਮੀਨ ਦੇ ਉੱਤੇ ਤੁਸੀਂ ਤੁਰਨਾ ਹੈਗਾ ਆ ਐਟਲੀਸਟ ਅਗਰ ਤੁਸੀਂ ਬਾਹਰ ਨਹੀਂ ਤੁਰ ਸਕਦੇ ਤੇ ਜਿੰਨਾ ਚਿਰ ਤੁਸੀਂ ਘਰ ਦੇ ਵਿੱਚ ਰਹਿੰਦੇ ਆ
ਉਹਨਾਂ ਚ ਸੀ ਜੁੱਤੀ ਦਾ ਪਰਹੇਜ਼ ਕਰੋ ਔਰ ਨੰਗੇ ਪੈਰੀ ਤੁਸੀਂ ਆਪਣੇ ਘਰ ਦੇ ਵਿੱਚ ਰਹੋ ਤੇ ਤੁਹਾਡਾ ਗਰਾਊਂਡਿੰਗ ਜਿਹੜਾ ਹੋਏਗਾ ਉਹ ਪ੍ਰੋਪਰ ਹੋ ਜਾਂਦਾ ਹੈ। ਇਹਦੇ ਨਾਲ ਕੀ ਹੁੰਦਾ ਹੈ, ਇਹਦੇ ਨਾਲ ਤੁਹਾਡੀ ਜਿਹੜੀ ਇਨਫਲੇਮੇਸ਼ਨ ਹੈਗੀ ਆ ਬਾਡੀ ਦੇ ਵਿੱਚ, ਜਿੰਨੀ ਸੋਜ ਹੈ ਜਿਹੜੀ ਕਿ ਕ੍ਰੋਨਿਕ ਹੋ ਗਈ ਹੈ ਉਹ ਐਡਰੈਸ ਹੋ ਜਾਂਦੀ ਹੈਗੀ ਆ। ਇਹਦੇ ਨਾਲ ਹਾਰਟ ਰੇਟ ਦੇ ਵਿੱਚ ਬੈਨੀਫਿਸ਼ੀਅਲ ਚੇਂਜਸ ਹੋ ਜਾਂਦੀਆਂ ਹੈਗੀਆਂ, ਸਕਿਨ ਦੀ ਰਿਜ਼ਿਸਟੈਂਸ ਘੱਟ ਜਾਂਦੀ ਹੈਗੀ ਆ, ਇਨਫਲੇਮੇਸ਼ਨ ਲੈਵਲ ਘੱਟ ਜਾਂਦੇ ਹੈਗੇ ਆ, ਜਿਹੜਾ ਤੁਹਾਡਾ ਬਲੱਡ ਹੈ ਉਹ ਜ਼ਿਆਦਾ ਵਿਸਕਸ ਦੀ ਜਗ੍ਹਾ ਲੈਸ ਵਿਸਕਸ ਹੋ ਜਾਂਦਾ, ਕਿਉਂਕਿ ਉਹ ਉਹਦੇ ਜਿਹੜੇ ਸੈਲਸ ਹੈਗੇ ਆ ਉਹ ਇੱਕ ਦੂਜੇ ਦੇ ਨਾਲ ਜੁੜਦੇ ਨਹੀਂ ਹੈ, ਉਹ ਮਤਲਬ ਰੋਲੂ ਫੋਰਮੇਸ਼ਨ ਨਹੀਂ ਹੁੰਦੀ, ਉਹ ਇਕੱਲੇ ਇਕੱਲੇ ਰਹਿੰਦੇ ਹੈਗੇ ਆ ਔਰ ਉਹ ਕਲੌਟ ਵੀ ਨਹੀਂ ਬਣਦੀ। ਇਸ ਕਰਕੇ ਜਿਹੜੀ ਬਲੱਡ ਬਲੱਡ ਹੈ ਉਹ ਥਿਨ ਰਹਿੰਦਾ ਹੈਗਾ ਆ, ਅਤੇ ਇਹ ਜਿਹੜਾ ਥਿਨ ਬਲੱਡ ਹੈ ਉਹ ਉਹ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰਨ ਦੇ ਵਿੱਚ ਵੀ ਸਹਾਈ ਹੁੰਦਾ ਹੈਗਾ ਆ, ਕਲੌਟ ਉਹਦੇ ਨਾਲ ਨਹੀਂ ਬਣਦੀ। ਉਹਦੇ ਨਾਲ ਜਿਹੜੇ ਮਲਟੀਪਲ ਇਨਫਾਰਕਟ ਸਾਡੇ ਦਿਮਾਗ ਦੇ ਵਿੱਚ ਬ੍ਰੇਨ ਦੇ ਵਿੱਚ ਕਈ ਵਾਰੀ ਹੋ ਜਾਂਦੇ ਆ ਛੋਟੇ ਛੋਟੇ ਕਲੌਟਸ ਦੇ ਕਰਕੇ, ਉਹ ਉਹ ਤੋਂ ਵੀ ਬਚਾ ਰਹਿੰਦਾ ਆ। ਇਹ ਔਰ ਇੱਕ ਹੋਰ ਵੱਡੀ ਚੀਜ਼ ਹੈਗੀ ਆ ਕਿ ਜੇ ਕਿਸੇ ਦਾ ਕਰੋਨਿਕ ਪੇਨ ਹੈ, ਕਿਸੇ ਚੀਜ਼ ਦੇ ਵਿੱਚ ਜ਼ਿਆਦਾ ਦਰਦ ਕਿਸੇ ਚੀਜ਼ 'ਚ ਹੁੰਦਾ ਆ, ਤਾਂ ਉਹ ਵੀ ਗਰਾਊਂਡਿੰਗ ਦੇ ਨਾਲ ਠੀਕ ਹੋ ਜਾਂਦਾ ਹੈ। ਇਹ ਇਹ ਮਤਲਬ ਐਕਸਪੈਰੀਮੈਂਟ ਦੇ ਵਿੱਚ ਇਹ ਦੇਖਣ 'ਚ ਆਇਆ ਹੈਗਾ ਆ। ਇਹ ਗਰਾਊਂਡਿੰਗ ਦਾ ਫਾਇਦਾ ਕਿਸ ਤਰ੍ਹਾਂ ਹੁੰਦਾ ਆ, ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਜਿਹੜਾ ਹੈ ਉਹ ਗਰਾਊਂਡਿੰਗ ਲਈ ਬਹੁਤ ਐਪਰੋਪਰੀਏਟ ਹੈ, ਕਿਉਂਕਿ ਸਾਡੇ ਆਲੇ ਦੁਆਲੇ ਜਿੰਨੀਆਂ ਵੀ ਇਲੈਕਟ੍ਰੀਕਲ ਇੰਸਟਾਲੇਸ਼ਨ ਹੈਗੀਆਂ ਆ, ਜਾਂ ਮੋਬਾਈਲ ਟਾਵਰ ਹੈਗੇ ਆ, ਜਾਂ ਸਾਡੇ ਕੋਲ ਮੋਬਾਈਲ ਫੋਨ ਹੈਗੇ ਆ, ਇਹਨਾਂ ਸਾਰਿਆਂ ਦੇ ਵਿੱਚੋਂ ਸਾਡੀ EMF ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਜਿਹੜੀ ਆ ਉਹ ਨਿਕਲਦੀ ਆ, ਔਰ ਉਹ ਸਾਡੀ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਸਾਡੀ ਬੋਡੀ ਨੂੰ ਹਾਰਮ ਕਰਦੀ ਹੈਗੀ ਆ, ਔਰ ਹਾਰਮ ਕਰਕੇ ਉਹ ਸਾਡੀ ਬੋਡੀ ਦੀ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਵੱਧ ਜਾਂਦੀ ਹੈ। ਜਦੋਂ ਅਸੀਂ ਗਰਾਊਂਡਿੰਗ ਕਰਦੇ ਹਾਂ ਜਾਂ ਅਸੀਂ ਆਪਣੇ ਨੰਗੇ ਪੈਰੀ ਤੁਰਦੇ ਹਾਂ ਤਾਂ ਸਾਡੀ ਜਿਹੜੀ ਫ੍ਰੀਕੁਐਂਸੀ ਹੈਗੀ ਆ ਉਹ ਅਰਥ ਦੇ ਬਰਾਬਰ ਹੋ ਜਾਂਦੀ ਆ, ਅਰਥ ਦੀ ਫ੍ਰੀਕੁਐਂਸੀ ਜ਼ੀਰੋ ਹੈਗੀ ਆ, ਔਰ ਜਦੋਂ ਅਸੀਂ ਉਹਦੇ ਨਾਲ ਜੁੜਦੇ ਹਾਂ ਤਾਂ ਅਰਥਿੰਗ ਹੋ ਕੇ ਸਾਡੀ ਫ੍ਰੀਕੁਐਂਸੀ ਵੀ ਜ਼ੀਰੋ ਹੋ ਜਾਂਦੀ ਆ, ਔਰ ਜਿੰਨੇ ਵੀ ਸਾਡੀ ਬੋਡੀ ਦੇ ਵਿੱਚ ਮਤਲਬ ਗੈਜਟਸ ਦੇ ਨਾਲੋਂ ਸਾਨੂੰ ਇਲੈਕਟ੍ਰੋਮੈਗਨੈਟਿਕ ਫ੍ਰੀਕੁਐਂਸੀ ਮਿਲੀ ਆ ਉਹ ਸਾਰੀ ਜ਼ੀਰੋ ਹੋ ਜਾਂਦੀ ਆ, ਔਰ ਇਹ ਸਾਡੀ ਸਿਹਤ ਦੇ ਲਈ, ਸਾਡੀਆਂ ਬਿਮਾਰੀਆਂ ਦੇ ਲਈ ਸਭ ਤੋਂ ਵੱਡਾ ਔਰ ਫ੍ਰੀ ਦਾ ਇੱਕ ਇਲਾਜ ਹੈ, ਜਿਹੜਾ ਕਿ ਮੇਰਾ ਖਿਆਲ ਆ ਕਿ ਕਿਸੇ ਨੂੰ ਵੀ ਭੁੱਲਣਾ ਨਹੀਂ ਚਾਹੀਦਾ ਔਰ ਛੱਡਣਾ ਨਹੀਂ ਚਾਹੀਦਾ, ਹਰੇਕ ਨੂੰ ਅਪਣਾਉਣਾ ਚਾਹੀਦਾ ਤਾਂ ਕਿ ਇਹਦੇ ਫਾਇਦੇ ਅਸੀਂ ਲੈ ਸਕੀਏ। ਇਨਸੁਲਿਨ ਰਜਿਸਟੈਂਸ ਬਾਰੇ ਜਿਸ ਤਰ੍ਹਾਂ ਮੈਂ ਗੱਲ ਕਰ ਚੁੱਕਾ ਹੈਗਾ ਆ, ਤੇ ਇਹਦੇ ਲਈ ਹੋਰ ਕੀ ਅਸੀਂ ਕਰ ਸਕਦੇ ਹੈਗੇ ਆ, ਇੱਕ ਵੀਟ ਬਾਰੇ ਮੈਂ ਸਪੈਸ਼ਲ ਕਹਿਣਾ ਚਾਹੁੰਦਾ ਆ, ਵੀਟ ਤੇ ਮਿਲਕ ਜਿਹੜੇ ਹੈਗੇ ਆ ਇਹ ਇਹ ਵੀ ਇਨਸੁਲਿਨ ਰਜਿਸਟੈਂਸ ਨੂੰ ਘਟਾਉਣ ਦੇ ਵਿੱਚ ਕਾਫੀ ਮਦਦ ਕਰਦੇ ਹੈਗੇ ਆ। ਵੀਟ ਜਿਹੜੀ ਆ 100% ਲੋਕਾਂ ਨੂੰ ਇਨਫਲੇਮੇਟਰੀ ਹੈਗੀ ਆ, ਲੋਕ ਕਹਿੰਦੇ ਆ ਜੀ ਅਸੀਂ ਤਾਂ ਸਾਡੇ ਤਾਂ ਬਜ਼ੁਰਗ ਵੀ ਖਾਂਦੇ ਰਹੇ ਆ, ਪਹਿਲਾਂ ਤੋਂ ਹੀ ਅਸੀਂ ਖਾਂਦੇ ਹਾਂ, ਅੱਗੇ ਤਾਂ ਕਿਸੇ ਨੇ ਇਹ ਗੱਲ ਕਹੀ ਨਹੀਂ ਹੈ, ਪਰ ਹੁਣ ਤਾਂ ਤੁਸੀਂ ਵੀਟ ਸਾਡੀ ਬੰਦ ਕਰ ਦਿੰਦੇ ਹਾਂ ਜਿਹੜੀ ਕਿ ਅਸੀਂ ਛੱਡ ਨਹੀਂ ਸਕਦੇ। ਹਾਂ ਇਹ ਵੀਟ ਜਿਹੜੀ ਹੈ ਇਹ ਕੁਛ ਇੱਕ ਲੋਕਾਂ ਨੇ ਟੋਲਰੇਟ ਕਰ ਲੈਂਦੇ ਹੈਗੇ ਆ, ਪਰ ਇਫੈਕਟ ਹਰੇਕ ਨੂੰ ਕਰਦੀ ਆ, ਇਹ ਇਫੈਕਟ ਸਾਡੇ ਬ੍ਰੇਨ ਨੂੰ, ਸਾਡੇ ਸਕਿਨ ਨੂੰ, ਸਾਡੇ ਗੈਸਟੋ ਇੰਟੈਸਟਾਈਨਲ ਟ੍ਰੈਕਟ ਨੂੰ ਇਹ ਡਾਇਰੈਕਟ ਇਫੈਕਟ ਕਰਦੀ ਹੈਗੀ ਆ, ਔਰ ਇਹ ਦੇਖਣ 'ਚ ਆਇਆ ਹੈਗਾ ਆ ਕਿ ਇਹਦੇ ਨਾਲ ਜਿਹੜੀਆਂ ਐਂਟੀਬੋਡੀਜ਼ ਬਣਦੀਆਂ ਹੈਗੀਆਂ ਉਹ 100% ਲੋਕਾਂ ਨੂੰ ਬਣਦੀਆਂ ਆ, ਪਰ ਕਿਸੇ ਨੂੰ ਇਹ ਜ਼ਿਆਦਾ ਬਣਦੀਆਂ ਔਰ ਕਿਸੇ ਨੂੰ ਘੱਟ ਬਣਦੀਆਂ ਹੈਗੀਆਂ, ਇਫੈਕਟ ਹਰੇਕ ਨੂੰ ਕਰਦੀਆਂ ਹੈਗੀਆਂ। ਇਹਦਾ ਜਿਹੜਾ ਇਫੈਕਟ ਹੈਗਾ ਉਹ ਕਿਊਮੂਲੇਟਿਵ ਹੈਗਾ ਆ, ਮਤਲਬ ਵੱਧਦਾ ਜਾਂਦਾ ਹੈਗਾ ਆ, ਤੇ ਜਦੋਂ ਕਿਤੇ ਕੋਈ ਵੀਕ ਲਿੰਕ ਹੁੰਦਾ ਆ ਉਸ ਵੇਲੇ ਇਹਦੀ ਐਕਸਰਸਰਵੇਸ਼ਨ ਹੋ ਜਾਂਦੀ ਆ, ਉਸ ਵੇਲੇ ਇਹ ਸਾਨੂੰ ਅਪੀਅਰ ਹੋ ਜਾਂਦੀ ਹੈਗੀ ਆ। ਜਿਹੜੀ ਵੀਟ ਦੇ ਵਿੱਚ ਇਹ ਪ੍ਰੋਟੀਨ ਗਲਾਇਆਡਿਨ ਹੈਗੀ ਆ, ਇਹ ਸਾਡੀ ਗੱਟ ਦੇ ਉੱਤੇ ਸਾਡੇ ਆਂਤੜੀਆਂ ਦੇ ਵਿੱਚ ਲੀਕੀ ਗੱਟ ਪੈਦਾ ਕਰਦੀ ਆ। ਲੀਕੀ ਗੱਟ ਕੀ ਹੈ ਕਿ ਜਿਹੜੇ ਸਾਡੀ ਇੰਟੈਸਟੀਨ ਹੈਗੀ ਆ ਉਹਦੀ ਜਿਹੜੀ ਅੰਦਰਲੀ ਲਾਈਨਿੰਗ ਹੈਗੀ ਆ ਉਹਦੀ ਲਾਈਨਿੰਗ ਸਿਰਫ ਇੱਕ ਸੈੱਲ ਥਿੱਕ ਹੈਗੀ ਆ, ਔਰ ਉਹ ਸੈੱਲ ਜਿਹੜਾ ਹੈਗਾ ਆ ਉਹਦੇ ਵਿੱਚ ਇੱਕ ਦੂਜੇ ਦੇ ਨਾਲ ਸੈੱਲ ਸਾਰੇ ਜੁੜੇ ਹੋਏ ਹੈਗੇ ਆ, ਔਰ ਉਹ ਉਹ ਮਤਲਬ ਗੈਪਸ ਹੈਗੇ ਆ, ਗੈਪਸ ਹੋ ਜਾਂਦੇ ਆ ਉਹ ਜਿਹੜੇ ਮਤਲਬ ਇੱਕ ਦੂਜੇ ਦੇ ਨਾਲ ਸੈੱਲ ਜੁੜ ਕੇ ਉਹ ਮਤਲਬ ਉਹਦੇ ਵਿੱਚੋਂ ਕੋਈ ਚੀਜ਼ ਪਾਸ ਨਹੀਂ ਹੁੰਦੀ,
ਪਰ ਇਹ ਜਿਹੜੀ ਪ੍ਰੋਟੀਨ ਹੈਗੀ ਆ ਇਹ ਜ਼ੋਨੂਲਿਨ ਪੈਦਾ ਕਰਦੀ ਆ, ਜ਼ੋਨੂਲਿਨ ਦੀ ਕਦਰ ਪ੍ਰੋਟੀਨ ਹੈਗੀ ਆ, ਉਹਦੇ ਨਾਲ ਕੀ ਹੁੰਦੇ ਆ ਜਿਹੜੇ ਟਾਈਟ ਜੰਕਸ਼ਨ ਹੈਗੇ ਆ ਇੱਕ ਦੂਜੇ ਸੈੱਲ ਦੇ ਵਿਚਕਾਰ ਜੰਕਸ਼ਨ ਹੈਗੇ ਆ ਉਹ ਖੁੱਲ ਜਾਂਦੇ ਆ, ਔਰ ਖੁੱਲ ਕੇ ਜਿਹੜੇ ਵੱਡੇ ਮੋਲੀਕਿਊਲਸ ਹੈਗੇ ਆ ਉਹ ਸਾਡੇ ਬਲੱਡ ਦੇ ਵਿੱਚ ਚੱਲ ਜਾਂਦੇ ਆ, ਔਰ ਉਹ ਬਲੱਡ ਦੇ ਵਿੱਚ ਸਾਡੇ ਜਾਣੇ ਨਹੀਂ ਚਾਹੀਦੇ। ਜਿਹੜੇ ਕਿ ਐਜ਼ ਏ ਫੋਰਨ ਮੋਲੀਕਿਊਲ ਐਕਟ ਕਰਦੇ ਆ, ਉਹ ਫੋਰਨ ਮੋਲੀਕਿਊਲ ਐਕਟ ਕਰਕੇ ਸਾਨੂੰ ਤਰ੍ਹਾਂ ਤਰ੍ਹਾਂ ਦੀ ਇਨਫਲੇਮੇਸ਼ਨ ਦਿੰਦੇ ਆ ਤੇ ਤਰ੍ਹਾਂ ਤਰ੍ਹਾਂ ਦੀਆਂ ਆਟੋ ਇਮਿਊਨ ਡਿਜ਼ੀਜ਼ ਜਿਹੜੀਆਂ ਆ ਉਹ ਲੀਕੀ ਗੱਟ ਕਰਕੇ ਹੋ ਜਾਂਦੀਆਂ। ਇਹ ਜਿਹੜੀ ਮਿਲਕ ਪ੍ਰੋਟੀਨ ਹੈਗੀ ਕੇਜ਼ੀਨ, ਇਹਦਾ ਵੀ ਇਨਫਲੇਮੇਟਰੀ ਰੋਲ ਹੈਗਾ ਆ, ਔਰ ਇਹ ਸਾਰੀਆਂ ਜਿੰਨੀਆਂ ਵੀ ਆਟੋ ਇਮਿਊਨ ਡਿਜ਼ੀਜ਼ ਹੈਗੀਆਂ ਜਿੱਦਾਂ ਕਿ ਲੂਪਸ ਹੈ, ਰੂਮੇਟੋਇਡ ਆਰਥਰਾਈਟਿਸ ਹੈ, ਹਾਈਪੋਥਾਇਰਾਇਡਿਜ਼ਮ ਹੈ ਜਾਂ ਡਾਇਬਟੀਜ਼ ਹੈ, ਇਹ ਜਿੰਨੀਆਂ ਵੀ ਆਟੋ ਇਮਿਊਨ ਡਿਜ਼ੀਜ਼ ਹੈਗੀਆਂ ਆ ਇਹ ਸਾਰੀਆਂ ਹੀ ਨਿੱਕੀ ਕੱਟ ਕਰਕੇ ਹੁੰਦੀਆਂ। ਇਹਨਾਂ ਦਾ ਓਰੀਜਨ ਜਿਹੜਾ ਹੈ ਉਹ ਸਾਡੇ ਪੇਟ ਤੋਂ ਹੁੰਦਾ ਹੈਗਾ, ਔਰ ਇਹ ਇਹਦੇ ਵਿੱਚ ਸਭ ਤੋਂ ਵੱਡਾ ਕਾਰਨ ਜਿਹੜਾ ਹੈਗਾ ਵੀਟ ਤੇ ਮਿਲਕ ਦਾ ਹੈਗਾ ਆ, ਔਰ ਇਹ ਅਗਰ ਜਿੰਨਿਆਂ ਨੂੰ ਵੀ ਇਹ ਆਟੋ ਇਮਿਊਨ ਡਿਜ਼ੀਜ਼ ਹੈਗੀਆਂ ਆ ਉਹ ਵੀਟ ਤੇ ਮਿਲਕ ਜਿਹੜਾ ਹੈ ਉਹਦਾ ਅਵੋਇਡ ਕਰਨਾ ਚਾਹੀਦਾ ਹੈ। ਸਾਡੀ ਹਾਈਪਰਟੈਂਸ਼ਨ ਕਿਸ ਤਰ੍ਹਾਂ ਹੁੰਦੀ ਆ, ਲੀਕੀ ਗੱਟ ਇਨਫਲੇਮੇਸ਼ਨ ਕਰਦੀ ਆ, ਇਨਫਲੇਮੇਸ਼ਨ ਜਿਹੜੀ ਆ ਆਟੋ ਇਮਿਊਨ ਡਿਜ਼ੀਜ਼ ਕਰਦੀ ਆ, ਆਟੋ ਇਮਿਊਨ ਡਿਜ਼ੀਜ਼ ਨਾਲ ਓਬੈਸਟੀ ਹੋ ਜਾਂਦੀ ਆ, ਓਬੈਸਟੀ ਦੇ ਨਾਲ ਇਨਸੁਲਿਨ ਰੈਜ਼ਿਸਟੈਂਸ ਹੋ ਜਾਂਦੀ ਆ, ਇਨਸੁਲਿਨ ਰੈਜ਼ਿਸਟੈਂਸ ਜਿਹੜੀ ਹੈਗੀ ਆ ਉਹ ਸਾਨੂੰ ਹਾਈਪਰਟੈਂਸ਼ਨ ਦਿੰਦੀ ਹੈਗੀ ਆ। ਅਸੀਂ ਕਿਸ ਤਰ੍ਹਾਂ ਇਨਸੁਲਿਨ ਰੈਜ਼ਿਸਟੈਂਸ ਨੂੰ ਮਿਲਟ ਯੂਜ ਕਰਕੇ ਇਹ ਘਟਾ ਸਕਦੇ ਹਾਂ, ਜੇ ਅਸੀਂ ਨਾਈਟ ਡਿਨਰ ਤੇ ਲੰਚ ਦੇ ਵਿੱਚ ਮਿਲਟ ਦੀ ਲਈਏ ਤੇ ਉਹ ਕਿਸ ਤਰ੍ਹਾਂ ਲੈਣਾ ਹੈ। ਇਹ ਪੰਜ ਟਾਈਪ ਦੀ ਮਿਲਟ ਹੁੰਦੀ ਹੈਗੀ ਆ, ਲਿਟਲ ਮਿਲਟ ਹੈ ਕੁਟਕੀ ਦੋ ਦਿਨ ਲੈਂਦੇ ਹਾਂ, ਬਰਨਾਰਡ ਮਿਲਟ ਹੈ ਸਵਾਂਕ ਦੋ ਦਿਨ ਲਈ ਲੈਂਦੇ ਹਾਂ, ਕੋਡੋ ਮਿਲਕ ਕੋਦਰਾ ਜਿਹੜੀ ਹੈਗੀ ਆ ਦੋ ਦਿਨ ਲਈ ਲੈਂਦੇ ਹਾਂ, ਫੋਕਸਟੇਲ ਮਿਲਟ ਹੈ ਕੰਗਣੀ ਉਹ ਦੋ ਦਿਨ ਦੇ ਲੈਂਦੇ ਹਾਂ, ਬਰਾਊਨ ਟੌਪ ਮਿਲਟ ਹੈ ਗ੍ਰੀਨ ਕੰਗਣੀ ਉਹ ਦੋ ਦਿਨ ਦੇ ਲੈਂਦੇ ਹਾਂ। ਇਹ ਸਾਨੂੰ ਮਤਲਬ ਜਿੰਨੀ ਅਸੀਂ ਭੁੱਖ ਹੈਗੀ ਆ ਓਨੀ ਅਸੀਂ ਲੈ ਸਕਦੇ ਹਾਂ ਤੇ ਇਹਦੇ ਨਾਲ ਅਸੀਂ ਆਪਣੀ ਇਨਸੁਲਿਨ ਰੈਜ਼ਿਸਟੈਂਸ ਨੂੰ ਕੰਟਰੋਲ ਕਰ ਸਕਦੇ ਹਾਂ। ਇਹ ਮਿਲਟ ਲੈਣੀ ਕਿਉਂ ਜ਼ਰੂਰੀ ਹੈਗੀ ਆ, ਕੀ ਕਰਦੀ ਆ, ਇਹ ਇੰਪੋਰਟੈਂਟ ਕਿਉਂ ਹੈਗੀ ਆ, ਇਹਦੇ ਵਿੱਚ 8-12% ਫਾਈਬਰ ਹੁੰਦੀ ਆ, ਐਂਟੀ ਡਾਇਬੈਟਿਕ ਹੈਗੀ ਆ, ਵੇਟ ਲੋਸ 'ਚ ਮਦਦ ਕਰਦੀ ਆ, ਬਲੱਡ ਪਿਓਰੀਫਾਈ ਕਰਦੀ ਆ, ਐਲ ਡੀ ਐਲ ਕੋਲੈਸਟ੍ਰੋਲ ਜਿਹੜੀ ਹੈ ਘਟਾਉਂਦੀ ਹੈ, ਇਹ ਬਲੱਡ ਪ੍ਰੈਸ਼ਰ ਤੇ ਸ਼ੂਗਰ ਨੂੰ ਘਟਾਉਂਦੀ ਹੈ, ਇਹ ਗਲੂਟਨ ਫ੍ਰੀ ਹੈ, ਇਹਦੇ ਵਿੱਚ ਕੋਈ ਗਲੂਟਨ ਨਹੀਂ ਹੈ, ਮੋਰ ਮੈਗਨੀਸ਼ੀਅਮ ਇਹਦੇ ਵਿੱਚ ਮੈਗਨੀਸ਼ੀਅਮ ਜ਼ਿਆਦਾ ਹੈਗਾ ਆ, ਸਾਡੇ ਵਾਲਾਂ ਲਈ ਬਹੁਤ ਵਧੀਆ ਹੈਗੀ ਆ, ਐਂਟੀ ਆਕਸੀਡੈਂਟਸ ਇਹਦੇ ਵਿੱਚ ਹੈ, ਇਸ ਕਰਕੇ ਇਹਦਾ ਇਸਤੇਮਾਲ ਸਾਨੂੰ ਜ਼ਿਆਦਾ ਕਰਨਾ ਹੈ। ਜੇ ਮੈਡੀਸਨ ਜਿਹੜੀਆਂ ਹੈਗੀਆਂ ਆ ਅਗਰ ਲਾਈਫ ਇਹ ਸੀ ਲਾਈਫ ਸਟਾਈਲ ਡਿਜ਼ੀਜ਼, ਲਾਈਫ ਸਟਾਈਲ ਨੂੰ ਅਗਰ ਅਸੀਂ ਚੇਂਜ ਕਰ ਲੈਂਦੇ ਹਾਂ, ਮੋਡੀਫਾਈ ਕਰ ਲੈਂਦੇ ਹਾਂ ਤੇ ਸਾਡਾ ਬਲੱਡ ਪ੍ਰੈਸ਼ਰ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਹੈ ਕਿ 85% ਲੋਕਾਂ ਨੂੰ ਇਹਦੇ ਤੋਂ ਫਾਇਦਾ ਹੋ ਜਾਂਦਾ ਹੈ, ਪਰ ਜੇ ਕੋਈ ਸੈਕੰਡਰੀ ਹਾਈਪਰਟੈਂਸ਼ਨ ਹੈਗੀ ਆ ਜਾਂ ਕੋਈ ਹੋਰ ਕਾਰਨ ਹੈ ਨਾਲ ਹੋਰ ਬਿਮਾਰੀ ਹੈ ਤਾਂ ਫਿਰ ਸਾਨੂੰ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਹੈ, ਉਹਦੇ ਲਈ ਮੈਡੀਸਨ ਲੈਣੀ ਚਾਹੀਦੀ ਹੈ ਤੇ ਇਸ ਲਾਈਫ ਸਟਾਈਲ ਚੇਂਜ ਜਿਹੜੀ ਆ ਫੇਲ ਹੋ ਜਾਂਦੀ ਆ ਤੇ ਡਾਕਟਰ ਦੀ ਹੈਲਪ ਜਿਹੜੀ ਆ ਜਾਂ ਹੋਸਪਿਟਲਾਈਜੇਸ਼ਨ ਹੈਗੀ ਆ ਉਹ ਜ਼ਰੂਰੀ ਹੋ ਜਾਂਦੀ ਆ। ਪਰ ਮੈਂ ਤਾਂ ਸਿਰਫ ਤੁਹਾਨੂੰ ਲਾਈਫ ਸਟਾਈਲ ਚੇਂਜਿਸ, ਡਾਇਟਰੀ ਚੇਂਜਿਸ ਦੇ ਉੱਤੇ ਹੀ ਜ਼ਿਆਦਾ ਇਹ ਜ਼ੋਰ ਦਿੱਤਾ ਆ ਜਿਹਦੇ ਨਾਲ ਕਿ ਅਸੀਂ ਆਪਣੇ ਬਲੱਡ ਪ੍ਰੈਸ਼ਰ ਨੂੰ ਕੰਟਰੋਲ ਕਰ ਸਕਦੇ ਹਾਂ। ਮੈਂ ਸਮਝਦਾ ਹਾਂ ਕਿ ਇਹਦੇ ਨਾਲ ਕਾਫੀ ਲੋਕਾਂ ਨੂੰ ਇਹਦੇ ਬਾਰੇ ਜਾਣਕਾਰੀ ਮਿਲੀ ਹੋਏਗੀ, ਔਰ ਅਗਰ ਕਿਸੇ ਦਾ ਕੋਈ ਕੁਐਸਚਨ ਹੋਏਗਾ ਤੇ ਆਈ ਵਿਲ ਬੀ ਹੈਪੀ ਟੂ ਆਨਸਰ ਦੈਟ। ਥੈਂਕ ਯੂ ਵੈਰੀ ਮੱਚ। ਜੀ ਥੈਂਕ ਯੂ ਡਾਕਟਰ ਸਾਹਿਬ। ਅਗਰ ਕਿਸੇ ਦਾ ਕੁਐਸਚਨ ਹੈਗਾ ਆ ਤੇ ਪਲੀਜ਼ ਉਹ ਆਪਣੇ ਆਪ ਨੂੰ ਅਨਮਿਊਟ ਕਰਕੇ ਪੁੱਛ ਸਕਦੇ ਆ। ਤਦ ਤੱਕ ਡਾਕਟਰ ਸਾਹਿਬ ਇੱਕ ਕੁਐਸਚਨ ਹੈਗਾ ਆ ਕਿ ਜਿੱਦਾਂ ਤੁਸੀਂ ਫਾਸਟਿੰਗ ਦਾ ਦੱਸ ਰਹੇ ਸੀਗੇ ਕਿ ਆਪਾਂ ਫਾਸਟਿੰਗ ਕਰ ਸਕਦੇ ਹਾਂ ਤੇ ਇਹ ਵੀਕ ਦੇ ਵਿੱਚ ਇੱਕ ਵਾਰ ਜਾਂ ਮਹੀਨੇ ਕਿੰਨੀ ਵਾਰ ਸਾਨੂੰ ਕਰਨੀ ਚਾਹੀਦੀ ਆ? ਫਾਸਟਿੰਗ ਦੋ ਤਿੰਨ ਤਰ੍ਹਾਂ ਦੇ ਹੁੰਦੇ ਆ। ਫਾਸਟਿੰਗ ਇੱਕ ਤਾਂ ਹੈ ਕਿ ਤੁਸੀਂ ਇੱਕ ਦਿਨ ਛੱਡ ਕੇ ਕਰ ਸਕਦੇ ਆ, ਇੱਕ ਹੁੰਦਾ ਹਫ਼ਤੇ 'ਚ ਦੋ ਦਿਨ ਕਰ ਸਕਦੇ ਆ, ਇੱਕ ਹੈ ਇੰਟਰਮੀਡੀਏਟ ਫਾਸਟਿੰਗ ਜਿਹੜਾ ਕਿ ਤੁਸੀਂ ਡੇਲੀ ਕਰ ਸਕਦੇ ਹੈਗੇ ਆ। ਇੰਟਰਮੀਡੀਏਟ ਫਾਸਟਿੰਗ ਦਾ ਮਤਲਬ ਇਹ ਆ ਕਿ ਤੁਸੀਂ ਇੱਕ ਹੈਗਾ ਸਾਡਾ ਈਟਿੰਗ ਟਾਈਮ ਔਰ ਇੱਕ ਹੈ ਸਾਡਾ ਫਾਸਟਿੰਗ ਟਾਈਮ। ਜਿੱਦਾਂ ਦਿਨ ਦੇ ਵਿੱਚ 24 ਘੰਟੇ ਹੁੰਦੇ ਆ, ਦਿਨ ਰਾਤ ਦੇ ਵਿੱਚ ਤੁਸੀਂ ਉਹਦੇ ਵਿੱਚ 16-8 ਦੇ ਹਿਸਾਬ ਨਾਲ ਕਰ ਸਕਦੇ ਹੈਗੇ ਆ, 18-6 ਦੇ ਹਿਸਾਬ ਨਾਲ ਕਰ ਸਕਦੇ ਹੈਗੇ ਆ,
4 ਦੇ ਹਿਸਾਬ ਨਾਲ ਕਰ ਸਕਦੇ ਆ। ਉਹਦਾ ਮਤਲਬ ਕੀ ਹੈ ਕਿ ਜਿਸ ਤਰ੍ਹਾਂ ਤੁਸੀਂ ਸਵੇਰ ਨੂੰ 10 ਵਜੇ ਤੁਸੀਂ ਬ੍ਰੇਕਫਾਸਟ ਕੀਤਾ ਤੇ 8 ਘੰਟੇ ਲਈ ਤੁਸੀਂ ਖਾਣਾ ਖਾਧਾ, 10 ਤੋਂ 6 ਵਜੇ ਤੱਕ, ਸ਼ਾਮ ਦੇ 6 ਵਜੇ ਤੱਕ ਤੁਸੀਂ ਆਪਣਾ ਲੰਚ ਡਿਨਰ ਤੇ ਬ੍ਰੇਕਫਾਸਟ ਜੋ ਹੈ ਉਹ ਕੰਪਲੀਟ ਕਰ ਲਿਆ, ਔਰ ਸ਼ਾਮ ਦੇ 6 ਵਜੇ ਤੋਂ ਦੂਸਰੇ ਦਿਨ 10 ਵਜੇ ਤੱਕ ਤੁਸੀਂ ਸਿਰਫ ਪਾਣੀ ਦਾ ਗਲਾਸ ਲੈਣਾ ਜਾਂ ਗ੍ਰੀਨ ਟੀ ਲੈਣੀ ਹੈਗੀ ਆ। ਸੋ ਉਹ ਤੁਹਾਡਾ ਫਾਸਟ ਹੋ ਜਾਂਦਾ ਹੈਗਾ ਆ, ਤੇ ਇਹ ਬੜਾ ਸੌਖਾ ਤਰੀਕਾ ਹੈਗਾ ਆ। ਇਹਦੇ ਨਾਲ ਤੁਹਾਡੀ ਰਾਤ ਜਿਹੜੀ ਹੈਗੀ ਆ ਉਹ ਫਾਸਟਿੰਗ ਦੇ ਵਿੱਚ ਨਿਕਲ ਜਾਂਦੀ ਹੈਗੀ ਆ। ਤੇ ਇਹ ਅਗਰ ਅਸੀਂ ਆਪਣਾ ਸਵੇਰ ਦਾ ਬ੍ਰੇਕਫਾਸਟ ਅਵੋਇਡ ਕਰਦਾ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ, ਤੇ ਅਸੀਂ ਇੰਟਰਮੀਡੀਏਟ ਫਾਸਟਿੰਗ ਡੇਲੀ ਕਰ ਸਕਦੇ ਹੈਗੇ ਆ, ਤੇ ਇਹ ਸਾਨੂੰ ਕੋਈ ਪ੍ਰੋਬਲਮੈਟਿਕ ਵੀ ਨਹੀਂ ਹੁੰਦਾ। ਤੇ ਅਦਰਵਾਈਜ਼ ਜੇ 24 ਘੰਟੇ ਦਾ ਫਾਸਟ ਕਰਨਾ ਉਹ ਹਫ਼ਤੇ 'ਚ 2 ਦਿਨ ਕਰ ਸਕਦੇ ਹੈਗੇ ਆ, ਜਾਂ ਹਫ਼ਤੇ 'ਚ 1 ਦਿਨ ਕਰ ਸਕਦੇ ਆ, 15 ਦਿਨਾਂ 'ਚ 1 ਦਿਨ ਜਾਂ 2 ਦਿਨ ਕਰ ਸਕਦੇ ਹੈਗੇ ਆ। ਇਸ ਤਰ੍ਹਾਂ ਅਸੀਂ ਆਪਣੇ ਪਹਿਲਾਂ ਅਗਰ ਇੰਟਰਮੀਡੀਏਟ ਫਾਸਟਿੰਗ ਕਰਦੇ ਆ, ਦੈਟ ਇਜ਼ ਮੇਰਾ ਖਿਆਲ ਆ ਕਿ ਬਹੁਤ ਸੌਖਾ ਤਰੀਕਾ ਹੈਗਾ ਆ ਔਰ ਉਹ ਡੂਏਬਲ ਹੈ, ਉਹਨੂੰ ਅਸੀਂ ਕਰ ਸਕਦੇ ਹਾਂ, ਕਿਉਂਕਿ ਕਾਫ਼ੀ ਸਮਾਂ ਤਾਂ ਸਾਡਾ ਰਾਤ 'ਚ ਮਤਲਬ ਰਾਤ ਦੇ ਵਿੱਚ ਨਿਕਲ ਜਾਣਾ ਹੈ, ਉਹਦੇ ਵਿੱਚ ਭੁੱਖ ਤਾਂ ਸਾਨੂੰ ਪਤਾ ਨਹੀਂ ਲੱਗਣਾ, ਔਰ ਸਿਰਫ ਸਵੇਰ ਨੂੰ ਥੋੜ੍ਹਾ ਇਮੀਡੀਏਟ ਜਿਹੜਾ ਹੈ ਉਹ ਫਰਕ ਪੈਣਾ ਆ, ਬਾਕੀ ਇਹ ਬਹੁਤ ਅੱਛੇ ਤਰੀਕੇ ਦੇ ਨਾਲ ਅਸੀਂ ਉਹਨੂੰ ਕਰ ਸਕਦੇ ਹਾਂ। ਪਰ ਰੱਜ ਕੇ ਕਰੋ, ਉਸ ਵੇਲੇ ਕੋਈ ਐਸੀ ਗੱਲ ਨਹੀਂ ਹੈ, ਜੇ 8 ਘੰਟੇ ਤੁਸੀਂ ਪੂਰਾ ਆਪਣਾ ਖਾਣਾ ਖਾਓ। ਹੈਲੋ ਜੀ ਡਾਕਟਰ ਸਾਹਿਬ, ਜੇ ਬੀਪੀ ਲੋਅ ਹੁੰਦਾ ਉਹਦੇ ਲਈ ਅਸੀਂ ਕੀ ਕਰ ਸਕਦੇ ਹਾਂ? ਬੀਪੀ ਲੋਅ ਲਈ ਤਾਂ ਇੱਕ ਸਭ ਤੋਂ ਵੱਡਾ ਹੈ ਕਿ ਤੁਹਾਨੂੰ ਕੋਈ ਹੋਰ ਬਿਮਾਰੀ ਤਾਂ ਨਹੀਂ ਹੈ, ਖਾਸ ਕਰਕੇ ਜਿਹੜੀ ਮਤਲਬ ਤੁਹਾਡੇ ਐਡਰੀਨਲਿਨ ਦੀ ਐਡਰੀਨਲ ਪ੍ਰੋਬਲਮ ਹੈਗੀ ਆ, ਤੁਹਾਨੂੰ ਸਟ੍ਰੈਸ ਬਹੁਤ ਜ਼ਿਆਦਾ ਹੈਗਾ ਆ, ਉਹ ਇੱਕ ਤਾਂ ਪ੍ਰੋਬਲਮ ਇਹ ਹੈ। ਦੂਸਰਾ ਤੁਸੀਂ ਪਾਣੀ ਕਿੰਨਾ ਕੁ ਪੀਂਦੇ ਹੈਗੇ ਆ, ਕਿਉਂਕਿ ਅਗਰ ਤੁਹਾਡਾ ਸਰਕੂਲੇਸ਼ਨ ਹੀ ਲੋਅ ਹੈਗਾ ਆ ਉਹਦੇ ਨਾਲ ਵੀ ਇਹ ਪ੍ਰੋਬਲਮ ਹੋ ਜਾਂਦੀ ਹੈਗੀ ਆ। ਔਰ ਬਾਕੀ ਅਗਰ ਹੋਰ ਆਪਣੇ ਟੈਸਟ ਕਰਵਾ ਕੇ ਦੇਖੋ ਕਿ ਕੋਈ ਹੋਰ ਬਿਮਾਰੀ ਦੇ ਚਾਂਸਿਸ ਤਾਂ ਨਹੀਂ ਹੈ, ਤੇ ਉਹ ਤੁਸੀਂ ਚੈੱਕ ਕਰਵਾ ਸਕਦੇ ਆ। ਇੱਕ ਪਾਣੀ ਜਿਹੜਾ ਹੈ ਉਹ ਤੁਸੀਂ ਡੇਲੀ ਦੇਖੋ ਕਿ 10-12 ਗਲਾਸ ਤੁਸੀਂ ਪਾਣੀ ਦੇ ਪੀਂਦੇ ਆ, ਅਗਰ ਉਹ ਪਾਣੀ ਪੀਂਦੇ ਆ ਉਹਦੇ ਨਾਲ ਕਈ ਵਾਰੀ ਤਾਂ ਤੁਹਾਡਾ ਬਲੱਡ ਪ੍ਰੈਸ਼ਰ ਠੀਕ ਹੋ ਜਾਂਦਾ ਹੈ, ਕਈ ਵਾਰੀ ਤੁਹਾਡੀ ਜਿਹੜੀ ਐਡਰੀਨਲ ਗਲੈਂਡ ਹੈਗੀ ਆ ਉਹਦੇ ਵਿੱਚ ਪ੍ਰੋਬਲਮ ਹੁੰਦੀ ਆ, ਕਈ ਵਾਰੀ ਥਾਇਰਾਇਡ ਦੀ ਪ੍ਰੋਬਲਮ ਹੁੰਦੀ ਆ, ਇਹ ਸਾਰੀਆਂ ਚੀਜ਼ਾਂ ਦੇ ਚੈੱਕ ਕਰਾ ਕੇ ਤੁਹਾਨੂੰ ਪਤਾ ਲੱਗ ਸਕਦਾ ਕਿ ਤੁਹਾਡਾ ਬਲੱਡ ਪ੍ਰੈਸ਼ਰ ਕਿਉਂ। ਜੀ ਡਾਕਟਰ ਸਾਹਿਬ, ਇੱਕ ਡਾਕਟਰ ਸਾਹਿਬ ਜਿੱਦਾਂ ਹੁਣ ਅੱਜ ਕੱਲ੍ਹ ਦੇ ਟਾਈਮ 'ਚ ਆਪਾਂ ਕਈ ਵਾਰ ਟੋਪਿਕ 'ਤੇ ਗੱਲ ਕੀਤੀ, ਉਹਦੇ ਵਿੱਚ ਸਟ੍ਰੈਸ ਜਿਹੜਾ ਬਹੁਤ ਵੱਡਾ ਕਾਰਨ ਹੈਗਾ ਹਰ ਚੀਜ਼ 'ਚ, ਅਤੇ ਉਹਦੇ ਲਈ ਉਹਦੇ ਕਰਕੇ ਬਲੱਡ ਪ੍ਰੈਸ਼ਰ ਜਿਹੜਾ ਹਾਈ ਵੀ ਹੁੰਦਾ ਆ ਅਤੇ ਲੋਅ ਵੀ ਹੁੰਦਾ ਆ, ਇਹਦਾ ਕੀ ਡਿਫਰੈਂਸ ਆ? ਸਟ੍ਰੈਸ ਤੋਂ ਆਪਾਂ ਕਿਵੇਂ ਬਚ ਸਕਦੇ ਹਾਂ? ਜਿਵੇਂ ਛੋਟੇ ਛੋਟੇ ਸਟ੍ਰੈਸ ਦਾ ਵੱਡੀ ਲੱਗਦਾ ਹੈ ਵੱਡੀ, ਲੇਕਿਨ ਸਟ੍ਰੈਸ ਤਾਂ ਹੈ, ਲੇਕਿਨ ਇਹਨੂੰ ਆਪਾਂ ਕਿੱਦਾਂ ਬਚਾਅ ਕਰ ਸਕਦੇ ਹਾਂ? ਸਟ੍ਰੈਸ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਹੈ ਉਹ ਸਾਡਾ ਮਾਈਂਡ ਸੈੱਟ ਹੈ, ਜਿੰਨਾ ਚਿਰ ਸਾਡਾ ਮਾਈਂਡ ਸੈੱਟ ਜਿਹੜਾ ਹੈਗਾ ਹੈ ਉਹਨੂੰ ਅਸੀਂ ਸੈੱਟ ਨਹੀਂ ਕਰਦੇ, ਉਹਨਾਂ ਚਿਰ ਅਸੀਂ ਸਟ੍ਰੈਸ ਤੋਂ ਬਚ ਨਹੀਂ ਸਕਦੇ। ਇੱਕ ਸਾਡੇ ਮਨ ਦੇ ਵਿੱਚ ਇਹ ਚੀਜ਼ ਹੈ ਕਿ ਗ੍ਰੈਬਿੰਗ ਦੀ, ਕਿ ਮੈਨੂੰ ਆਹ ਵੀ ਚੀਜ਼ ਮਿਲ ਜਾਏ, ਆਹ ਵੀ ਚੀਜ਼ ਮਿਲ ਜਾਏ, ਆਹ ਵੀ ਚੀਜ਼ ਮਿਲ ਜਾਏ, ਇੱਕ ਤਾਂ ਇਹ ਚੀਜ਼ ਹੈਗੀ ਆ, ਇੱਕ ਇਹ ਹੈਗੀ ਆ। ਇੱਕ ਦੂਜੀ ਚੀਜ਼ ਇਹ ਹੈ ਕਿ ਅਸੀਂ ਪਰਮਾਤਮਾ ਦਾ ਸ਼ੁਕਰ ਨਹੀਂ ਕਰਦੇ, ਜਿਸ ਦਿਨ ਅਸੀਂ ਇਸ ਧਰਤੀ ਤੇ ਆਏ ਸੀ ਅਸੀਂ ਕੁਛ ਵੀ ਨਹੀਂ ਸੀ ਲਿਆਏ, ਨਹੀਂ ਤੇ ਅਸੀਂ ਖਾਲੀ ਹੱਥ ਆਏ ਸੀ, ਹੁਣ ਸਾਨੂੰ ਪਰਮਾਤਮਾ ਨੇ ਰਹਿਣ ਲਈ ਮਕਾਨ ਦਿੱਤਾ ਹੈ, ਪਹਿਨਣ ਲਈ ਕੱਪੜੇ ਦਿੱਤੇ ਆ, ਖਾਣ ਲਈ ਸਾਨੂੰ ਰੋਟੀ ਦਿੱਤੀ ਹੈਗੀ ਆ, ਬਹੁਤ ਕੁਛ ਦਿੱਤਾ ਹੈਗਾ ਆ, ਅਸੀਂ ਉਹਦਾ ਅਗਰ ਸ਼ੁਕਰ ਕਰਦੇ ਹਾਂ, ਡੇਲੀ ਗ੍ਰੈਟੀਟਿਊਡ ਸਾਡੇ ਮਨ ਦੇ ਵਿੱਚ ਹੈਗਾ ਆ, ਤੇ ਸਾਡਾ ਸਟ੍ਰੈਸ ਲੈਵਲ ਬਹੁਤ ਘੱਟ ਜਾਂਦਾ ਹੈ। ਦੂਸਰੀ ਚੀਜ਼ ਹੈ ਮੈਡੀਟੇਸ਼ਨ, ਅਗਰ ਅਸੀਂ ਮੈਡੀਟੇਸ਼ਨ ਕਰਦੇ ਹਾਂ ਤਾਂ ਸਟ੍ਰੈਸ ਸਾਡਾ ਜਿਹੜਾ ਹੈ ਉਹ ਬਿਲਕੁਲ ਘੱਟ ਜਾਂਦਾ ਹੈਗਾ ਆ। ਤੀਸਰੀ ਚੀਜ਼ ਹੈ ਡੀਪ ਬਰੀਦਿੰਗ, ਅਗਰ ਅਸੀਂ ਡੀਪ ਬਰੀਦਿੰਗ ਕਰਦੇ ਹਾਂ ਤਾਂ ਸਾਡਾ ਜਿਹੜਾ ਮਾਇੰਡ ਹੈਗਾ ਆ ਉਹ ਸਟੇਬਿਲਾਈਜ਼ ਹੋ ਜਾਂਦਾ ਹੈਗਾ ਆ। ਇਹ 2-3 ਚੀਜ਼ਾਂ ਹੈਗੀਆਂ ਆ। ਫਿਰ ਇੱਕ ਸਰਵਿਸ, ਅਗਰ ਅਸੀਂ ਲੋਕਾਂ ਦੀ ਸਰਵਿਸ ਕਰਦੇ ਹਾਂ ਉਹਦੇ ਨਾਲ ਵੀ ਸਾਨੂੰ ਸੈਟਿਸਫੈਕਸ਼ਨ ਹੁੰਦੀ ਆ, ਔਰ ਉਹਦੇ ਕਰਕੇ ਵੀ ਅਸੀਂ ਆਪਣਾ ਸਟ੍ਰੈਸ ਲੈਵਲ ਆ ਲੋਅ ਕਰਦੇ। ਅਗਰ ਅਸੀਂ ਸੈਲਫ ਸੈਂਟਰਡ ਹੈਗੀਆਂ,
ਸਾਡੀਆਂ ਵੈਲਿਊਜ਼ ਜਿਹੜੀਆਂ ਹੈਗੀਆਂ ਸਾਡੇ ਤੱਕ ਸੀਮਿਤ ਹੈਗੀਆਂ ਆ, ਅਸੀਂ ਆਪਣਾ ਹੀ ਖਿਆਲ ਕਰਦੇ ਹੈਗੇ ਆ, ਤੇ ਉਹਦੇ ਵਿੱਚ ਸਟ੍ਰੈਸ ਹੋਣਾ ਬਹੁਤ ਲਾਜ਼ਮੀ ਹੈਗਾ ਆ। ਜੇ ਅਸੀਂ ਦੂਸਰੇ ਦਾ ਖਿਆਲ ਕਰਦੇ ਆ, ਦੂਸਰੇ ਲਈ ਸਾਡੇ ਵਿੱਚ ਕੰਪੈਸ਼ਨ ਹੈਗਾ ਆ, ਲਵ ਹੈ ਸਾਡੇ ਵਿੱਚ, ਮਤਲਬ ਦਇਆ ਦੀ ਭਾਵਨਾ ਹੈਗੀ ਆ, ਔਰ ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜੀਆਂ ਵੈਲਿਊਏਬਲ ਚੀਜ਼ਾਂ ਹੈਗੀਆਂ, ਵੈਲਿਊਜ਼ ਹੈਗੀਆਂ ਲਾਈਫ ਦੀਆਂ, ਅਗਰ ਉਹ ਅਸੀਂ ਅਪਣਾਉਂਦੇ ਹੈਗੇ ਆ ਤਾਂ ਸਟ੍ਰੈਸ ਦਾ ਚਾਂਸ ਜਿਹੜਾ ਹੈ ਉਹ ਬਹੁਤ ਘੱਟ ਜਾਂਦਾ ਹੈ। ਜਿੰਨਾ ਚਿਰ ਅਸੀਂ ਸੈਲਫ ਸੈਂਟਰਡ ਹੈਗੇ ਹਾਂ, ਸਭ ਕੁਛ ਆਪਣੇ ਲਈ ਸੋਚਦੇ ਹੈਗੇ ਹਾਂ, ਉਹਨਾਂ ਚਿਰ ਸਾਡਾ ਜਿਹੜਾ ਸਟ੍ਰੈਸ ਹੈਗਾ ਆ ਉਹ ਹਮੇਸ਼ਾ ਜ਼ਿਆਦਾ ਰਹੇਗਾ। ਜੀ ਥੈਂਕ ਯੂ ਡਾਕਟਰ ਸਾਹਿਬ। ਮੇਰਾ ਇੱਕ ਲਾਸਟ ਕੁਐਸਚਨ ਆ, ਸਾਰਿਆਂ ਵੱਲੋਂ ਹੀ ਆ ਇਹ ਕੁਐਸਚਨ, ਇਹਦੇ ਹਿਸਾਬ ਨਾਲ ਸਾਰੇ ਇਹ ਕੁਐਸਚਨ ਦਾ ਆਨਸਰ ਜ਼ਰੂਰ ਜਾਣਦੇ ਹੋਗੇ ਕਿ ਅੱਜ ਕੱਲ੍ਹ ਦੇ ਬਿਜ਼ੀ ਸ਼ੈਡਿਊਲ ਦੇ ਵਿੱਚ ਜਿਹੜਾ ਯੋਗਾ ਮੈਡੀਟੇਸ਼ਨ ਆ ਜਾਂ ਐਕਸਰਸਾਈਜ਼ ਆ, ਇਹਦੇ ਲਈ ਟਾਈਮ ਕੱਢਣਾ ਲੋਕਾਂ ਨੂੰ ਬਹੁਤ ਔਖਾ ਲੱਗ ਰਿਹਾ ਕਿ ਨਹੀਂ ਅਸੀਂ 3 ਵਜੇ ਜਾਣਾ ਹੁੰਦਾ ਕੰਮ ਤੇ, ਜਾਂ ਅਗਰ ਕੋਈ ਜੋਬ ਵਾਲੇ ਵੀ ਹੈਗੇ ਆ, ਤੇ ਉਹਦੇ ਲਈ ਹੁਣ ਆਪਾਂ ਕਿੱਦਾਂ ਇਹਨੂੰ ਟਾਈਮ ਦੇ ਸੈਟਲਮੈਂਟ ਕਰ ਸਕਦੇ, ਸਾਨੂੰ ਕਿੰਨਾ ਟਾਈਮ ਮੈਡੀਟੇਸ਼ਨ ਨੂੰ, ਕਿੰਨਾ ਟਾਈਮ ਯੋਗਾ ਐਕਸਰਸਾਈਜ਼ ਨੂੰ ਦੇਣਾ ਚਾਹੀਦਾ ਹੈ? ਇੱਕ ਤਾਂ ਜਿਹੜੀਆਂ ਵੈਲਿਊਜ਼ ਹੈਗੀਆਂ ਉਹਦੇ ਲਈ ਤਾਂ ਟਾਈਮ ਦੀ ਜ਼ਰੂਰਤ ਨਹੀਂ ਹੈ, ਉਹ ਤਾਂ ਹਰ ਵੇਲੇ 24 ਘੰਟੇ ਅਸੀਂ ਆਪਣੇ ਕੋਲ ਰੱਖ ਸਕਦੇ ਹਾਂ ਵੈਲਿਊਜ਼ ਜਿਹੜੀਆਂ ਅਪਣਾਉਣੀਆਂ ਹੈਗੀਆਂ, ਮਾਈਂਡ ਸੈਟ ਕਰਨਾ। ਦੂਸਰਾ ਹੈ ਮੈਡੀਟੇਸ਼ਨ। ਮੈਡੀਟੇਸ਼ਨ ਤੁਸੀਂ ਭਾਵਾਂ 5 ਮਿੰਟ ਵੀ ਕਰ ਲਓ, ਉਹ ਵੀ ਤੁਹਾਡੇ ਜਿਹੜਾ ਮਾਈਂਡ ਸੈਟ ਹੈ ਉਹਨੂੰ ਠੀਕ ਕਰਦਾ ਹੈ। ਬਾਕੀ ਜਿਹੜਾ ਡੀਪ ਬਰੀਥਿੰਗ ਹੈਗੀ ਉਹ ਵੀ 10 ਮਿੰਟ ਕਰ ਲਓ ਤਾਂ ਠੀਕ ਹੈਗਾ ਆ। ਜਿਹੜੀ ਐਕਸਰਸਾਈਜ਼ ਹੈ, ਜੇ ਤੁਸੀਂ ਕੰਮ ਕਾਰ ਵੀ ਜਾਂਦੇ ਹੈਗੇ ਆ, ਤੇ ਅਗਰ ਤੁਸੀਂ ਆਫਿਸ ਵੀ ਜਾਂਦੇ ਆ, ਤੇ ਤੁਸੀਂ ਆਪਣਾ ਜਿਹੜਾ ਸਕੂਟਰ ਹੈ ਜਾਂ ਮੋਟਰ ਬਾਈਕ ਹੈ ਜਾਂ ਗੱਡੀ ਹੈ, ਕਾਰ ਹੈ, ਉਹ ਥੋੜੀ ਦੂਰ ਤੱਕ ਰੱਖ ਕੇ ਪਾਰਕ ਕਰਕੇ ਥੋੜਾ ਤੁਰ ਕੇ, ਅਗਰ ਤੁਸੀਂ 10-10 ਮਿੰਟ ਵੀ ਇਸ ਤਰ੍ਹਾਂ 3 ਵਾਰੀ ਕਰ ਲੈਂਦੇ ਤਾਂ ਅੱਧਾ ਘੰਟਾ ਤੁਸੀਂ ਉਹਨੂੰ ਯੂਟੀਲਾਈਜ਼ ਕਰ ਸਕਦੇ ਹੈਗੇ ਆ। ਮਤਲਬ ਇਹ ਪ੍ਰਾਇਰਟੀ ਤੇ ਡਿਪੈਂਡ ਕਰਦਾ ਆ ਕਿ ਤੁਹਾਡੀ ਪ੍ਰਾਇਰਟੀ ਕੀ ਆ। ਤੁਹਾਡਾ ਮਤਲਬ ਇਹ ਆ ਕਿ ਤੁਹਾਨੂੰ ਟਾਈਮ ਜਿਹੜਾ ਹੈ, ਹਰ ਇੱਕ ਨੂੰ 24 ਘੰਟੇ ਮਿਲੇ ਹੈਗੇ ਆ, 24 ਘੰਟਿਆਂ ਦੇ ਵਿੱਚ ਤੁਹਾਡੀ ਟਾਈਮ ਮੈਨੇਜਮੈਂਟ ਕਰਨੀ ਬਹੁਤ ਜ਼ਰੂਰੀ ਹੈਗੀ ਆ। ਉਹਨਾਂ 24 ਘੰਟਿਆਂ ਦੇ ਵਿੱਚ ਤੁਸੀਂ ਕਿੰਨੀ ਪ੍ਰਾਇਰਟਾਈਜ਼ ਆਪਣੀ ਐਕਸਰਸਾਈਜ਼ ਨੂੰ, ਆਪਣੀ ਬਾਡੀ ਨੂੰ ਆਪਣੇ ਲਈ ਦਿੰਦੇ ਆ, ਕਿੰਨੀ ਤੁਸੀਂ ਲੋਕਾਂ ਲਈ ਦਿੰਦੇ ਆ, ਕਿੰਨੇ ਪਰਿਵਾਰ ਲਈ ਦਿੰਦੇ ਆ, ਇਹ ਤੁਸੀਂ ਉਹਦੇ ਵਿੱਚ ਐਡਜਸਟ ਕਰਨਾ ਹੈਗਾ ਆ। ਜਿਹੜਾ ਟਾਈਮ ਤੁਹਾਡਾ ਟੀਵੀ ਦੇਖਣ ਦਾ ਹੈਗਾ ਉਹਨੂੰ ਤੁਸੀਂ ਐਕਸਰਸਾਈਜ਼ ਦੇ ਵਿੱਚ ਲਾ ਦਿਓ, ਜਿਹੜਾ ਤੁਹਾਡਾ ਹੋਰ ਇੰਜੋਇਮੈਂਟ ਦਾ ਟਾਈਮ ਹੈ ਉਹਨੂੰ ਤੁਸੀਂ ਐਕਸਰਸਾਈਜ਼ ਦੇ ਵਿੱਚ ਲਾ ਦਿਓ। ਇਸ ਤਰ੍ਹਾਂ ਤੁਹਾਨੂੰ ਐਡਜਸਟ ਕਰਨਾ ਪਏਗਾ ਕਿ ਤੁਸੀਂ ਕੀ ਕਰਨਾ ਹੈਗਾ। ਜਿਸ ਚੀਜ਼ ਨੂੰ ਤੁਸੀਂ ਪ੍ਰਾਇਰਟੀ ਦਿਓਗੇ ਉਹ ਤੁਸੀਂ ਕਰ ਲਓਗੇ, ਜਿਸ ਚੀਜ਼ ਨੂੰ ਪ੍ਰਾਇਰਟੀ ਨਹੀਂ ਦਿਓਗੇ ਉਹ ਇਗਨੋਰ ਕਰ ਦਿਓਗੇ, ਉਹਦੇ ਲਈ ਤੁਹਾਡੇ ਕੋਲ ਟਾਈਮ ਨਹੀਂ ਹੈ। ਟਾਈਮ ਉਹਨਾਂ ਕੋਲ ਹੀ ਹੁੰਦਾ ਜਿਹੜਾ ਕੰਮ ਕਰਦੇ ਹੈਗੇ ਆ, ਜਿਹਦੇ ਕੰਮ ਨਹੀਂ ਕਰਦੇ ਉਹਨਾਂ ਕੋਲ ਟਾਈਮ ਹੀ ਹੈ ਨਹੀਂ ਕੋਈ ਵੀ। ਸਮਝ ਵੀ ਲੱਗ ਗਈ ਆ, ਤੇ ਲੋਕ ਸਾਰੇ ਇਸ ਚੀਜ਼ ਨੂੰ ਆਪਣੀ ਲਾਈਫ ਦੇ ਵਿੱਚ ਅਪਲਾਈ ਵੀ ਕਰੂਗੇ, ਕਿਉਂਕਿ ਅਪਲਾਈ ਕਰਨ ਦੇ ਨਾਲ ਹੀ ਇਹਦੇ ਰਿਜ਼ਲਟ ਦੇਖਣ ਨੂੰ ਮਿਲ ਸਕਦੇ ਆ। ਅੱਜ ਦਾ ਜਿਹੜਾ ਸਾਡਾ ਟੌਪਿਕ ਆ ਇੱਥੇ ਸਟਾਪ ਹੁੰਦਾ ਆ। ਥੈਂਕ ਯੂ ਵੈਰੀ ਮਚ ਡਾਕਟਰ ਸਾਹਿਬ। ਸ਼ੁਕਰੀਆ ਜੀ, ਸ਼ੁਕਰੀਆ, ਮਿਹਰਬਾਨੀ, ਥੈਂਕ ਯੂ, ਗੋਡ ਬਲੈਸ ਜੀ, ਥੈਂਕ ਯੂ ਸਰ, ਗੁੱਡ ਈਵਨਿੰਗ।